ਸਿੱਲੀ ਤੇਰੀ ਹੋਈ ਆ ਥੱਲੇ ਹੈ ਇਹ ਸੜਾ ਚੱਲ ਚੱਲ ਆ ਤਿੰਨ ਵਾਰੀ ਸੱਟਿਆ ਮੈਂ ਚੱਕ ਕੇ ਇਹਦੀ ਮਾਂ ਨੂੰ ਆਖੂ ਵੀ ਰੱਸਾ ਲਾ ਲੈ ਇਹਦੇ ਰਸਲਾ ਅੱਗ ਵਰ ਕੇ ਪਾਣੀ 'ਚ ਬੈਠਾ ਅੱਗ ਵਰ ਕੇ ਮੈਂ ਤੇਰੇ ਘਰੇ ਪਾ ਘਰੇ ਮੋਟਰ ਚੱਲਦੀ ਨੀ ਹੈ ਕਸੂਰ ਜੈਨਾ ਚੱਲ ਗਈ ਮਿੰਦੋ ਆ ਗਈ ਹੈ ਹੋ ਠੀਕ ਆ ਮਿੰਦੋ ਹਾਂ ਹਾਂ ਠੀਕ ਆ ਠੀਕ ਆ ਤੂੰ ਦੱਸ ਠੀਕ ਆ ਉਹ ਕੁੰਡ ਜਾ ਕੇ ਉਹ ਕੱਢੀ ਜਾਂਦੀ ਆ ਹਜੇ ਕਿਹੜਾ ਕੋਈ ਦੇਖਦਾ ਜਦੋਂ ਕਿ ਜਾਊ ਉਦੋਂ ਕੱਢ ਲਈ ਭੈਣੀ ਭੈਣੇ ਆ ਜਾ ਮੇਰੀ ਗੱਲ ਸੁਣ ਲੈ ਭੈਣੇ ਜੇ ਨਾਜਰ ਮੇਰੇ ਮਗਰੋਂ ਇੱਥੇ ਆ ਗਿਆ ਬਸ ਮੱਲੋ ਮਲੀ ਆ ਤੁਸੀਂ ਦੇਖੇ ਹੁਣ ਨੀ ਪਰ ਮੈਂ ਬੜਨ ਦਿੰਦੀ ਲੈ ਦੇਖ ਲੈ ਪਹਿਲਾਂ ਤਾਂ ਆਪਦੇ ਪਿੰਡ ਜਲੂਸ ਕੱਢਿਆ ਹੈ ਫਿਰ ਉਰੇ ਆ ਕੇ ਜਲੂਸ ਕੱਢਿਆ ਹੁਣ ਰਹਿੰਦਾ ਖੁੰਦਾ ਮੇਰੇ ਲਵੇ ਜਾ ਕੇ ਵੀ ਜਲੂਸ ਕੱਢਤਾ ਵੀ ਕੱਢਦਾ ਕਾਹਦੇ ਸਿਰ ਤੇ ਉਹ
ਆਊਗਾ, ਕੋਈ ਨੀ ਫੇਰ ਮਾਰ ਜੀ ਗੇੜਾ। ਨੀ ਭੈਣੇ ਰੋਜ਼ ਰੋਜ਼ ਗੇੜਾ ਕਿੱਥੇ ਮਾਰੇ ਜਾਂਦਾ, ਮੈਨੂੰ ਤਾਂ ਇਹਨਾਂ ਨੇ ਸਿਆਪੇ ਨੇ ਖਾ ਲਿਆ, ਨਿੱਤ ਨਵਾਂ ਬਾਂਸ ਖੜਾ ਕਰ ਦਿੰਦੇ ਨੇ। ਨੀ ਤੇ ਇੱਥੋਂ ਨੀ ਆਇਆ ਗਿਆ ਮੈਂ ਆਜੂ, ਮੈਂ ਲਾਇਆ ਦੋ ਦਿਨ। ਓਹੋ ਦੋ ਦਿਨ ਛੱਡ, ਮੈਂ ਤਾਂ ਕਹਿੰਦੀ ਮੇਰੇ ਨਾਲੇ ਚੱਲ, ਜੇ ਮਹੀਨਾ ਲਾਈ ਪਰ ਬੱਸ ਤੇ ਚੜ੍ਹਨ ਉਤਰਨ ਵੇਲੇ ਹੋਰ ਗੋਡਾ ਤੜਾ ਲੇਂਗੀ, ਫਿਰ ਦੱਸ ਕੌਣ ਸਾਹਮੂ ਤੈਨੂੰ। ਵਧੀਆ ਹੈ, ਪਰ ਇਹਨਾਂ ਦੇ ਗਲੋਂ ਲਈ ਜੂੰਗੀ। ਆਈ ਨੀ ਗਲੋਂ ਲੈਂਦੀ, ਪਤਾ ਬਣ ਜੂ। ਠੀਕ ਹੈ, ਮੈਨੂੰ ਤਾਂ ਨੀ ਸਮਝ ਆਉਂਦੀ ਹੈਗੀ, ਤਾਂ ਮੂਰਖ ਹੈਗੇ ਨੇ ਜਿਹੜੇ ਹੈਗੇ ਨੇ। ਤੂੰ ਤਾਂ ਸਿਆਣਾ, ਤੂੰ ਮੈਨੂੰ ਸੁਨੇਹਾ ਭੇਜਦਾ ਦਾ, ਪੰਪ ਤੇ ਸੁਨੇਹਾ ਭੇਜਦਾ ਦਾ, ਸੈਲਰ ਚ ਸੁਨੇਹਾ ਭੇਜਦਾ ਦਾ। ਮੈਂ ਨਾ ਉਹਦੇ ਨਾਲ ਰਕੇਸ਼ ਨਾਲ ਆਪੇ ਗੱਡੀ ਤੇ ਆ ਜਾਂਦਾ ਜੇ ਕੋਈ ਕੰਮ ਦੀ। ਐ ਕਰੋ ਮੱਲੋ, ਪੇਕ ਪਾਓ ਫੱਲਾ ਵਾਲਾ ਜੀ ਨੂੰ। ਸਾਡੇ ਵਾਸਤੇ ਤਾਂ ਇਹ ਬਣੀਆਂ ਨੀ, ਮਹਾਜਨਾਂ ਵਾਸਤੇ, ਤੁਹਾਡੇ ਜੱਟਾਂ ਵਾਸਤੇ ਬਣੀਆਂ। ਕੋਈ ਨਾ, ਮੈਂ ਹੁਣ ਗੱਲ ਕਰ ਲਾਂ ਲਾਲਾ ਜੀ ਨਾਲ। ਹਾਂ ਜੀ ਕਰੋ। ਮੈਂ ਤਾਂ ਇਹ ਕਹਿੰਦਾ ਨੀ, ਕੋਈ ਕੰਮ ਦੀ ਸੇਵਾ ਤੀ ਦੱਸੋ। ਅੱਛਾ, ਹਾਂ ਦੋ ਮੌਕਾ ਸੇਵਾ ਦਾ। ਨਾ ਮੌਕਾ ਤਾਂ ਮੈਨੂੰ ਤੂੰ ਐਂ ਦੱਸ ਵੀ ਆਪਣੀ ਰਕਮ ਕਿੰਨੀ ਕੁ ਖੜੀ ਆ, ਸਮਝ। ਰਕਮ ਤਾਂ ਊਂ ਤਾਂ ਮਾਤਾ ਰਾਣੀ ਦੀ ਕਿਰਪਾ ਨਾਲ 55,000 ਰੁਪਇਆ। ਦੰਦ ਜੇ ਨਾ ਕੱਢ। ਓਹੋ, ਮੈਂ ਤਾਂ ਇਹ ਕਹਿੰਦਾ ਵੀ ਰਕਮ ਵਾਲੀ ਗੱਲ ਕਿੱਥੋਂ ਆ ਗਈ ਵਿੱਚ ਹੁਣ। ਨਾ ਤੂੰ ਤੂੰ ਪੈਣ ਦੀ ਮਰਾ ਗਿਆ, ਤੂੰ ਘਰੇ ਸਾਡੇ ਪਰਦੇ ਚੱਕੇ ਆ ਸਾਰੇ ਰਿਸ਼ਤੇਦਾਰੀ ਚ ਫਿਰਦੇ ਤੂੰ। ਤੂੰ ਕਹਾ ਮੇਰੀ ਕੁੜਮਣੀ ਕੋਲੇ ਭੱਜਿਆ ਵੀ ਆ ਪੈਸੇ ਦੇਣੇ ਨੇ। ਸੁਣਤਾ ਲੈ, ਤੇਰਾ ਮਤਲਬ ਕੀ ਹੈ ਗੱਲ ਦਾ? ਹਾਏ ਓਏ ਰੱਬਾ, ਉਹ ਮੇਰੀ ਗੱਲ ਤਾਂ ਸੁਣ ਲੈ ਪੂਰੀ। ਮੈਂ ਤਾਂ ਨਾ ਜਦੋਂ ਤੂੰ ਨਾ ਆਇਆ ਦੁਕਾਨ ਤੇ, ਮੈਂ ਆਖਿਆ ਕਿਤੇ ਕੋਈ ਮਖੀਮ ਨਾ ਹੋ ਗਈ ਹੋਵੇ, ਮੈਂ ਤਾਂ ਕਰਨੈਲ ਦਾ ਪਤਾ ਲਿਆ ਵਾ। ਉੱਥੇ ਬਸ ਸੁਭਾਵਿਕ ਗੱਲ ਚੱਲ ਪਈ, ਪਹਿਲਾਂ 20 ਲੱਖ ਦਾ ਸਮਾਨ ਚੁਕਾਤਾ ਸੀ ਤੇ ਤੂੰ ਦੀਵਾਲੀ ਨੂੰ ਕੋਈ ਤੋਹਫਾ ਨਹੀਂ ਸਰਿਆ ਸਾਨੂੰ। ਸੁਭਾਵਿਕ ਗੱਲ ਚੱਲ ਪਈ, ਤੋਹਫਾ ਵੀ ਦੇ ਦਾਂਗੇ। ਮੈਨੂੰ ਤਾਂ ਉਹਨੇ ਦੱਸਤਾ ਨਸੀਬ ਕੌਰ ਨੇ, ਕਹਿੰਦੀ ਉੱਥੇ ਆਇਆ ਕਰਕੇ ਨਾਜਰ ਭਾਈ ਉੱਥੇ ਰਹਿੰਦਾ, ਕਹਿੰਦੀ ਬਾਨੇ ਨਾਲ ਜਾਈ। ਇਹਨੇ ਹਿਸਾਬ ਕਰ ਲਿਆ ਜੇ ਸਾਹਿਬ, ਅਸੀਂ ਕਹਿਣ ਲੱਗੇ ਨਾ ਵੀ ਕਿੰਨੇ ਦਾ ਸਮਾਨ ਆ ਗਿਆ ਜਿਹੜਾ ਤੇਰਾ ਦੂਜਾ ਸੈਲਰ ਲਿਆ, ਤਾਂ ਅੱਧੋ ਚ ਸਾਡਾ ਹੋਊ। ਇਹਨੂੰ ਐਂ ਕਹਿੰਦਾ ਇਹ ਅੱਧੋ ਚ ਸਾਡਾ ਹੋਊ ਜਿਹੜਾ ਦੂਜਾ ਸੈਲਰ ਇਹਦਾ। ਤੂੰ ਮੈਨੂੰ ਐਂ ਦੱਸ ਦੇ ਬੰਦਿਆਂ ਵਾਂਗੂ ਜਿਹੜੀ ਗੱਲ ਆ ਗਈ ਦੇਖ ਕੇ ਵੀ ਤੂੰ ਹੁਣ ਸਾਰੀ ਗੱਲ ਦੱਸਤੀ।
ਤੈ ਪੜਦੇ ਚੱਕਦੇ ਸਾਡੇ। ਮੈਂ ਤਾਂ ਸੁਭਾਵਕ ਕਿਹਾ ਦੀ ਗੱਲ ਸੁਣਦਾ ਮੇਰੀ, ਹੁਣ ਸੰਦੀਪ ਆ ਦੇਖ ਲਾ, ਉਹ ਮੇਰੇ ਬੱਚਿਆਂ ਵਰਗਾ, ਮੈਂ ਆਪਦਾ ਜਵਾਕ ਸਮਝਦਾ। ਹੈ ਹੁਣ ਨਸੀਬੋ ਆ ਤੇਰੀ ਘਰ ਵਾਲੀ, ਉਹਨੂੰ ਮੈਂ ਆਪਦੀ ਘਰ ਵਾਲੀ, ਉਹ ਮੇਰਾ ਮਤਲਬ ਮੈਂ ਤਾਂ ਇਹ ਕਹਿੰਦਾ ਵੀ ਭਰਜਾਈ ਸਮਝਦਾ। ਹੈ ਦੇਖ ਆਪਣਾ ਤਾਂ ਘਰ ਬਣਿਆ ਹੋਇਆ, ਊ ਤੁਹਾਡੀ ਮਾੜੀ ਆ ਗੱਲ, ਇਹ ਜਿਹੋ ਜਿਹਾ ਬਾਣੀ ਆ, ਕੁੱਟ ਲਿਆ ਜਿਹੀ ਜਿਹੀ ਕੰਧ ਕੁੱਟ ਲਈ, ਕੋਈ ਕੱਢਾਂਗੇ ਕੀ ਮੈਨੂੰ? ਤੂੰ ਐਂ ਦੱਸ ਹੁਣ ਇਹ ਤੂੰ ਕਾਟਾ ਮਾਰੇਗਾ ਜਾਂ ਅਸੀਂ ਮਾਰੀਏ, ਜਾਂ ਤੂੰ ਪੈਸੇ ਦੇਗਾ ਸਾਨੂੰ ਉੱਤੇ? ਦੇਖ ਮੇਰੀ ਗੱਲ ਸੁਣਨਾ, ਜਿਵੇਂ ਮਰਜ਼ੀ ਕਰ ਲੈ, ਕਾਟਾ ਮਰਾਣਾ ਕਾਟਾ ਮਰਾ ਲਾ। ਦੇਖ ਜੇ ਤੂੰ ਇਹ ਕਰਤੂਤ ਨਾ ਕਰਦਾ, ਖੜ ਜਾ ਤੂੰ, ਖੜ ਜਾ, ਮੈਨੂੰ ਗੱਲ ਕਰ ਲੈਂਦੇ। ਜੇ ਤੂੰ ਇਹ ਕਰਤੂਤ ਨਾ ਕਰਦਾ, ਤੈਨੂੰ ਉੱਥੇ ਬੈਠੇ ਬਿਠਾਏ ਨੂੰ ਪੈਸੇ ਦਿੰਦੇ ਚਾਹੀਦੀ, ਅਸੀਂ ਕਿਸ਼ਤਾਂ ਰਾਹੀਂ ਦਿੰਦੇ ਦਿੰਦੇ। ਹੈਂ ਸੌ ਪੜਦਾ ਸੀ ਤੇਰੇ ਨਾਲ, ਤੂੰ ਘਰੇ ਆ ਕੇ ਤਾਂ ਜੱਗੋ ਤੇਰਵੀਂ ਕਰਤੀ ਲੈ ਲਓ। ਰਿਸ਼ਤੇਦਾਰੀ ਚ ਭੱਗ ਗਿਆ ਤੂੰ, ਕਹਾਂ ਉੱਥੇ ਫਿਰਦਾ ਤੀਏ ਦੱਖਣ। ਰਿਸ਼ਤੇਦਾਰੀ ਤਾਂ ਤੇਰੀ ਘਰ ਵਾਲੀ ਨੇ ਭੇਜਿਆ, ਮੈਂ ਕੀ ਧਾਰਾ ਲੈਣ ਜਾਣਾ, ਤੀ ਉਹਨੇ ਭੇਜ ਤਾਂ ਕਿ ਨਾਜ਼ਰ ਕਿਨੀ ਵੀ ਜਾਏ। ਮੈਂ ਤੈਨੂੰ ਇੱਕ ਗੱਲ ਦੱਸਤੀ, ਹਜੇ ਮੇਰਾ ਸਿਰੀ ਰੋਕਿਆ ਹੋਇਆ ਸਾਡਾ, ਜੇ ਇਹਨੂੰ ਮੈਂ ਖੁੱਲੀ ਸੁੱਟੀ ਦੇਤੀ ਤੇਰੇ ਇਹ ਐਡੇ ਐਡੇ ਟੋਟੇ ਕਰ ਦੂ, ਐਡੇ ਐਡੇ ਟੋਟੇ ਤਾਂ ਬੰਦਾ ਹੀ ਮਾਰਦਾ ਪਹਿਲੇ ਦਿਨ। ਜੇ ਮੈਂ ਸੁੱਟੀ ਇਹਨੂੰ, ਇਹਨੂੰ ਸੁੱਟੀ ਦੇਵਾ ਮੈਂ, ਇਹਨਾਂ ਦੇ ਹਾਲਾਤ ਦੇਖੇ ਸੁੱਟੋ ਜਾ। ਨਾ ਨਾ ਮੈਂ ਸਮਝ ਗਿਆ, ਨਾ ਨਾ ਮੈਂ ਕਾਟਾ ਮਾਰਦਾ। ਮੈਂ ਗੱਲ ਇੱਕ ਕਰਨੀ ਆ, ਮੇਰੀ ਗੱਲ ਸੁਣੀ ਤਰਾ, ਕਾਟਾ ਮਾਰਦੇ ਖੇਲ ਭਰੀ ਹੋਈ ਆ। ਨਾ ਮੈਂ ਇੱਕ ਦੱਸਦੀ, ਨਾ ਨਾ ਤੂੰ ਜੇ ਤੂੰ ਇਹ ਕੰਮ ਨਾ ਕਰਦਾ, ਸਮਝੇ ਤੈਨੂੰ ਸਾਵੇਂ ਪੈਸੇ ਮਿਲਦੇ ਦੁੱਧ ਵਰਗੇ, ਤੇਰੀ ਕਰਤੂਤਰੀ ਪੈਸੇ ਲੈਣ ਵਾਲੀ। ਚੱਲ ਲਿਆਉਣਾ ਮੈਂ, ਚੱਲ ਮੈਂ ਲਿਆ ਤਾ ਲਿਆ ਚੱਕ ਆ ਵਾ ਮੁੰਡਿਆ, ਇਹਨੇ ਮੇਰਾ 500 ਲਿਖਿਆ ਬੈਠਾ ਹੈ। ਤੇਰੀ ਕਾਲੀ ਗਊ, ਮੈਂ ਤਾਂ ਦੇਖੇ, ਮੈਂ ਤਾਂ ਕਾਟਾ ਮਾਰਦਾ ਨਾ, ਮੇਰੀ ਨਾ ਦਵਾਈ ਚੱਲਦੀ ਹੈ ਪਟਿਆਲੇ ਤੋਂ ਹਟਦੀ। ਉਰੇ ਕਾਟਾ ਮਾਰ ਦੂ, ਇਹ ਤਾਂ ਪੱਕੀ ਤੇ ਚੜੀ ਪਿਆ। ਲੈਪਟਾਪ 'ਚ ਵੀ ਰਕੇਸ਼ ਤੋਂ ਮਰਾ ਦੂੰਗਾ ਕਾਟਾ, ਰਕੇਸ਼ ਤੋਂ ਮਰਾ ਦੂੰਗਾ, ਲੈਪਟਾਪ 'ਤੇ ਬੰਨ ਦੂੰਗਾ ਹਰ ਵੇਲੇ ਡਾਟਾ ਤੇਰਾ ਸਾਰਾ ਰਿਕਾਰਡ ਡਿਲੀਟ ਕਰਦੀ। ਮਹਾ ਲੈਪਟਾਪ 'ਤੇ ਬੰਨ ਦੂੰਗਾ, ਐਂ ਮਾਰੂੰਗਾ ਕਹਿੰਦਾ। ਦੂਜੀ ਗੱਲ ਤੈਨੂੰ ਮੈਂ ਤੀਵੇਂ ਦੇ ਨਾਲ ਦੱਸਦਾ, ਉਹਨਾਂ ਦੇ ਘਰੇ ਜਾ ਪਾਈ ਸਿੱਧਾ, ਵੀ ਕਰਨਾਲ ਤਾਂ ਜਾਮਣੀ ਸੀ, ਵੀ ਉਹਨਾਂ ਤੋਂ ਪੈਸੇ ਮੰਗ ਤੂੰ ਜਾ ਕੇ ਦੱਸ। ਤੁਸੀਂ ਮਾਰਦੇ ਪਾੜਦੇ, ਪੇਜ ਪਾੜਦੇ, ਰਾਣੀ ਨੂੰ ਦੋ ਕੂਲਰ ਚੁਕਾਏ। ਚਿੱਪਾਂ ਮੁੜ ਕੇ ਤੂੰ ਲੈਪਟਾਪ ਨੂੰ ਹੱਥ ਨੀ ਲਾਉਣਾ, ਸਾਡੇ ਸਾਰੇ ਖਾਤੇ ਨਿੱਲ ਕਰਦੇ। ਬਸ ਠੀਕ ਹੈ, ਨਿੱਲ ਕਰਤੇ ਪਾਰਤੇ, ਉਹ ਲਾਮ ਨਹੀਂ ਮੈਨੂੰ ਜੇ ਸਾਡਾ ਹੈਗਾ ਲੋਟ ਅਲੱਗ ਤੇ ਦੇਵਾਂਗੇ, ਦੇਵਾਂਗੇ ਭਾਈ। ਹਾਂ ਫੇਰ ਦੇ ਜਾ ਭਾਈ, ਠੀਕ ਆ। ਹੁਣ ਮੈਂ ਜਾਵਾਂ? ਤੋੜ ਦੀ ਮੱਛਰ ਕਿੱਥੇ ਲਵੇ ਲੱਗੂ, ਦਾਲ ਬਣਾਵਾਂਗੇ ਮੁਰਗੇ ਦੀ। ਨਾ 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 ਨਾ, ਹੁਣ ਤਾਂ ਜਮੀ ਵਸਤ ਆ ਗਿਆ ਦੀ, ਆਲੂ ਹੁੰਦੇ ਨੇ ਆਲੂ ਨੇ ਤਾਂ। ਜੇ ਇਹੋ ਜਿਹੀਆਂ ਗੱਲਾਂ ਕਰੀਏ ਮੈਂ ਉਰੀ ਛਾਲੀ ਕਰ ਦੂੰਗਾ ਤੁਹਾਡੇ ਉੱਤੇ। ਮੇਰੀ ਗੱਲ ਸੁਣੋ, ਦੇਖੋ ਕੁੱਤੇ ਪਕਾਈ ਬਾਲੀ ਬਾਰ ਦਾ ਫਾਇਦਾ ਹੀ ਨੀ ਕੋਈ। ਹੁਣ ਇਹ ਤਾਂ ਉਰੇ
ਕੱਚੇ ਕਾਜ ਚੱਕੀ ਫਿਰਦਾ ਕੱਚੇ ਦਾ ਆਪਾਂ ਨੂੰ ਕੀ ਪਤਾ ਇਹਦੇ ਦਾ ਬਾਬਾ ਉਹ ਚ ਝਾੜ ਰੱਖਿਆ ਉਹ ਲਿਪਟਾ ਉਹ ਤਾਂ ਬਲੀਮ ਦੇ ਹੱਥਾਂ ਸਾਰਾ ਕੰਮ ਇਹ ਮਲੀਮ ਚੱਕਣਾ ਬੰਦਰਾ ਸਾਲਾ ਮਲੀਮ ਚੱਕਣਾ ਤੁਸੀਂ ਐ ਕਰੋ ਉੱਥੇ ਹੁਣ ਦੁਕਾਨ ਤੇ ਉਰੇ ਥੋੜੀ ਆ ਇਹਨੂੰ ਐ ਕਰੋ ਖੇਲ ਚ ਸੱਟ ਲੋ ਨਾ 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 ਮੈਂ ਲੈਪਟਾਪ ਮੰਗਾ ਦੇਣਾ ਆਰਕੇਸਟਰ ਮੰਗਾ ਦੇਣਾ ਆ ਕੰਮ ਨਾ ਕਰਿਓ ਨਾ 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 ਮੈਂ ਛੱਡੀ ਕਾਲੀ ਕਰੂ ਮੈਂ ਛੱਡੀ ਕਾਲੀ ਕਰੂ ਖੜਾ ਹੋ ਮੈਂ ਛੱਡੀ ਕਾਲੀ ਕਰੂ ਮੈਂ ਛੱਡੀ ਕਾਲੀ ਕਰੂ ਮੈਂ ਛੱਡੀ ਕਾਲੀ ਕਰੂ ਨੂੰ ਮਸਲ ਕਰ ਲਵਾਂ ਉਹ ਲਿਹਾਜ਼ ਕਿ ਨਹੀਂ ਦੇਖ ਰਿਹਾ ਓਏ ਓ ਮਰ ਜਾ ਓਏ ਓ ਮਰ ਜਾ ਲਿਹਾਜ਼ ਕਿ ਨਹੀਂ ਦੇਖ ਰਿਹਾ ਚੱਕ ਮਰਚਾਂ ਦੇਖੀ ਕਿਵੇਂ ਟੱਕਿਆ ਪਿਆ ਗਿਆ ਨੂੰ ਨਹੀਂ ਪਤਾ ਲੱਗਦਾ ਲਮਕਿਆ ਪਿਆ ਗਿਆ ਮੁੰਜੇ ਤੇ ਬੇ ਸੁਣਦਾ ਨਹੀਂ ਬੇ ਉੱਠ ਜਾ ਸੁਰਤ ਹੈਗੀ ਆ ਤੈਨੂੰ ਮੰਜੇ ਤੋਂ ਥੱਲੇ ਡਿੱਗਿਆ ਪਿਆ ਗਾ ਉੱਠ ਖੜ ਕੀ ਹੋ ਗਿਆ ਕੀ ਗੋਲੀ ਵੱਜ ਗਈ ਤੇਰੇ ਬੇ ਮੈਂ ਤਾਂ ਤੈਨੂੰ ਐਂ ਪੁੱਛਦੀ ਸੀ ਦੇਖੀ ਮੈਂ ਸੋਹਣੀ ਲੱਗਦੀ ਆ ਮੇਰੇ ਸਾਰਾ ਜੀ ਮਿਸ ਪੰਜਾਬ ਬਣਨਾ ਤਾਂ ਸੋਹਣੀ ਲੱਗਣ ਨੂੰ ਗੱਲ ਤਾਂ ਸੁਣ ਲਾ ਉੱਠ ਤਾਂ ਜਾ ਖੜਾ ਹੋ ਤੂੰ ਤਿਆਰ ਵੀ ਫਿਰਦੀ ਆ ਕਿੱਧਰ ਨਿਕਲੀ ਆ ਮੈਨੂੰ ਸੋਕੇ ਦਿੱਤਾ ਹੋਇਆ ਮੇਰਾ ਸਾਲਾ ਕੱਲੇ ਜਾਣੇ ਨੂੰ ਤੜਕੀ ਲਾ ਕੇ ਸੁਰਖੀ ਚੜ ਜਾਏਗੀ ਬਸ ਹੈ ਮੇਰੇ ਹੱਡ ਲੈਣੇ ਘਰ ਰੱਖੇ ਨੇ ਪਹਿਲਾਂ ਲਾਭੂ ਨਾ ਤੜਾ ਦਾ ਚੰਗਾ ਭਲਾ ਖੜਾ ਚੱਲ ਮੇਰੇ ਸਾਲੀ ਨੇ ਲਾ ਲਾ ਉਂਗਲਾਂ ਨਾ ਪੱਟੀ ਮੇਸ ਕਰਦੀ ਸਾਰੇ ਕੰਮ ਦੀ ਨੱਕ ਜਾਂ ਨਫਲਾ ਮੇਰੀ ਸੁਣ ਲੈ ਗੱਲ ਕੌਰੀ ਤੇ ਸਰਬੀ ਨੇ ਪਾਰਟੀ ਬਣਾ ਲਈ ਜੀਰੀ ਵਾਲਿਆਂ ਦੀ ਜੇ ਤਾਂ ਜੀਰੀ ਲਾਉਣ ਜਾਇਆ ਕਰੇਗੀ ਤਾਂ ਦੱਸਦੇ ਨਹੀਂ ਮੈਥੋਂ ਹੀ ਖਰਚਾ ਉੱਟਿਆ ਜਾਂਦਾ ਪੜਾ ਲਾ ਜਵਾਕ ਜਿੱਥੇ ਪੜਾਉਣਾ ਪੜੂਗਾ ਤਾਂ ਹੈਗਾ ਫਿਰ ਕੋਈ ਫੀਸ ਕੱਲਾ ਦਾ ਕੱਟ ਕੋਈ ਨਰੇਗਾ 'ਚ ਜਾ ਕੋਈ ਪਾਰਟੀ ਵਾਲੇ ਨਾਲ ਜਾ ਦੇਖ ਮੇਰਾ ਤਾਂ ਰੰਗ ਕਾਲਾ ਹੋ ਜੂ ਟਾਈਮਿੰਗ ਹੋ ਜੂ ਧੁੱਪ ਵਾਲੀ ਹੈਗੀ ਮੇਰੀ ਗੱਲ ਸੁਣ ਲਾ ਤਾਂ ਕਿਹੜਾ ਬਾੜ ਲੈਣਾ ਤਾਂ ਕਿਹੜਾ ਸੋਹਣੀ ਬਣ ਕੇ ਬਾੜ ਲੈਣਾ ਹੈ ਬੰਦਾ ਖਾਨਦਾਨ ਤੇ ਜਾਂਦਾ ਹੁੰਦਾ ਤੂੰ ਤਾਂ ਸਾਰੀ ਜ਼ਿੰਦਗੀ ਨੀ ਗੋਰੀ ਹੋ ਸਕਦੀ ਚਾਹੇ ਕੁਛ ਕਰ ਲੈ ਚਾਹੇ ਦੁੱਧ ਚ ਨਾ ਲੈ ਤੂੰ ਤਾਂ ਗੋਰੀ ਹੋ ਹੀ ਨੀ ਸਕਦੀ ਤੇਰੇ ਨਾਲ ਤਾਂ ਫੇਰ ਵੀ ਗੋਰੀ ਹੈ ਮਕਲਾ ਵਾ ਆ ਜਾ ਕਰਾ ਲਾ ਮੁਕਾਬਲਾ ਹਾਂ ਤੁਰੀਆਂ ਜਾਂਦੀਆਂ ਐ ਕਰਦੀਆਂ ਨੇ ਐ ਕਰਦੀਆਂ ਨੇ ਤੁਰੀਆਂ ਜਾਂਦੀਆਂ ਕੁੜੀਆਂ ਮੇਰੇ ਕਣੀ ਬਸ ਵੱਡਾ ਸ਼ਾਹਰੂਖ ਖਾਨ ਟਿੱਕੇ ਬਹਿ ਜਾ ਉੱਡਾ ਕੁੱਤੇ ਭਕਾਈ ਨਾ ਮਾਰ ਨਹੀਂ ਮੈਂ ਜਾਂਦਾ ਨੀ ਨਹੀਂ ਤੂੰ ਜੀਰੀ ਲਾਉਣ ਵਗ ਜਾ ਕਿਸੇ ਦਾ ਗੋਹਾ ਸਿੱਟਣੀ ਲੱਗ ਜਾ ਉਹ ਜੀਰੀ ਲਾਉਣ ਲੱਗ ਜਾ ਸੀਜ਼ਨ ਚੱਲਦਾ 10-15 ਹਜ਼ਾਰ ਛੱਡਦੀ ਨੀ ਮਹੀਨੇ ਦਾ ਤੂੰ ਖੂਨ ਮੱਚਦਾ ਮੈਨੂੰ ਵਿਹਲੀ ਦੇਖ ਕੇ ਮੈਂ ਤਾਂ ਨੀ ਕਰਦੀ ਹੈਗੀ ਹੋਰ ਸੁਨਾਮ ਜਾ ਸੂਟ ਲਿਆ ਤੂੰ ਪਾ ਲੈ ਹੰਡਾ ਲੈ ਗਲੀਆਂ ਚ ਗੇੜੇ ਤੇਰਾ ਲੌਰੀ ਕੁੱਤੀ ਵਾਂਗੂ ਤੁਰੀ ਫਿਰਿਆ ਕਰ ਕਾਹਨੂੰ ਕਹਾਉਣੀਆਂ ਮੈਂ ਤੂੰ ਮੇਰੇ ਸਾਲੀਏ 7 ਇੰਚੀ ਕਰਕੇ ਟੋਆ ਨਾ ਵਿੱਚ ਤੇਰਾ ਗਲ ਦੱਬੂ ਮੈਂ ਕੱਲਾ ਹਾਂ ਧੜ ਰੱਖੂ ਤੇਰੀ ਬਾਰੇ ਯਾਦ ਰੱਖੇਗੀ ਤੂੰ ਤੂੰ ਤਾਂ ਗਾਹਾਂ ਨਾ ਲੰਘ ਜੀ ਮੇਰੇ ਸਾਲੇ ਆਂਟੀ ਗਵਾਂਢੀ ਵੀ ਡਰਿਆ ਕਰਨਗੇ ਵੀ ਨਹੀਂ ਕੰਮ ਕਾਰਾ ਨਹੀਂ ਜਿੰਦਰਾਲੀ ਵਾਂਗੂ ਟੋਏ ਚ ਪੱਟ ਕੇ ਦੱਬ ਦੂੰ ਮੈਂ ਬਹਿ ਜਾ ਅਗਰੇ ਰੋਜ਼ ਬੰਦੇ ਮਾਰ ਕੇ ਰੋਟੀ ਖਾ ਆ ਪਿਆ ਯਾਰ ਤਾਂ ਹਾਂ ਆ ਪਿਆ ਯਾਰ ਬਾਈ ਜਾ ਜਿੱਧਰ ਜਾਣਾ ਹਜੇ ਮੇਰਾ ਸਾਲਾ ਉਹ ਲਾਬੋ ਜੀ ਨਾ ਢਾਲਣਾ ਪਊਗਾ ਉਹ ਪੈਸੇ ਮੁੱਕਰੀ ਬੈਠੀ ਆ ਉਹਨੂੰ ਜਾ ਕੇ ਦਬਕਾ ਦੇਣਾ ਗਾ ਹੈਂ ਕਜੀਆ ਜਾਣ ਨੂੰ ਹੋਇਆ ਪਿਆ ਗਾ ਗੱਲ ਸੁਣ ਲਾ ਜੇ ਇਸ ਨਾਮ ਬਾਗੀ ਲੱਤਾਂ ਵੱਟ ਕੇ ਲਿਆਉ ਗੱਲ ਯਾਦ ਰੱਖੀ ਹਾਂ ਪਾਰਟੀ ਵਾਲਿਆਂ ਨੇ ਬਾਗੀ ਜਰੀ ਲਾਉਣਾ ਕਜੀਆ ਲੈ ਮਾਂ ਖੜੀ ਹੋ ਬਲੱਡ ਦੀ ਗੋਲੀ ਲੈ ਮੈਂ ਤਾਂ ਲੈਂਦੀ
ਜਾਨ ਨੀ ਪਿਆਰੀ ਤੈਨੂੰ, ਸਾਰਾ ਕੁਛ ਕਰਨਾ ਹਜੇ, ਇਧਰ ਹੋ ਮੜੀ। ਮੇਰੀ ਗੱਲ ਸੁਣ ਲਾ, ਤੇਰੇ ਬਾਪ ਨੇ ਫੱਟੀ ਪੋਚਤੀ, ਬਸ ਮੈਨੂੰ ਨਾ। ਉਹ ਫਿਰ ਮੈਨੂੰ ਵੀ ਦੁੱਖ ਹੈ ਉਹ ਗੱਲ ਦਾ, ਉਨਾ ਹੀ ਦੁੱਖ ਮੈਨੂੰ ਹੈ। ਰਸ ਮੈਂ ਕਿਹੜੇ ਖੂਹ ਚ ਡਿੱਗਾ, ਮੈਂ ਵੀ ਤੁਰੀ ਫਿਰਦਾ, ਮੈਂ ਪੈ ਜਾਣਾ ਫਿਰ ਖਣ ਪੱਟੀ ਲੈ ਕੇ, ਸਿਰ ਬੰਨ ਲੈਣਾ। ਬੇ ਤੂੰ ਤਾਂ ਨਿਆਣਾ ਦੀ, ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ, ਜਿਹੜੀਆਂ ਔਖਾ ਮਾਏ ਕੱਟੀਆਂ ਨੇ ਸੰਦੀਪ, ਮੈਂ ਜਾਣਦੀਆਂ ਉਹੀ ਗੱਲ ਹੈ। ਸਾਰਾ ਦਿਨ ਡੰਗਰਾਂ ਦੇ ਮਗਰ ਫਿਰੀ ਜਾਂਦੀ, ਬੇ ਛੇਵੇਂ ਮਹੀਨੇ ਉਹੀ ਗੱਲ ਹੈ ਕਿ ਸਾਲ ਮਗਰ ਇੱਕ ਮੈਂ ਸਵੇਚ ਦਿੰਦੀ ਤੀ, ਨਾਲ ਨਾਲ ਜਾਂਦਾ ਤੀ ਪੈਸਾ, ਪੱਖਿਆਂ 'ਚ ਸਾਈਲ ਨਹੀਂ ਪਵਾਉਂਦੀ ਤੀ। ਬੇ ਮੈਂ ਗਰਮੀ 'ਚ ਪਈ ਰਹਿੰਦੀ ਵੀ ਮੈਂ ਰੁਪਈਆ ਨਾ ਲਾਵਾਂ, ਇਸ ਘਰ ਉਹੀ ਗੱਲ ਹੈ ਕਿ ਪੰਜੀ ਨਾ ਲਾਵਾਂ, ਮੇਰਾ ਘਰ ਵੱਜ ਜੇ, ਮੇਰੇ ਪੁੱਤ ਦਾ ਘਰ ਵੱਜ ਜੇ, ਦੋ ਰੁਪਈਏ ਨਾ ਮੈਂ ਲਾਵਾਂ, ਪਰ ਮੈਂ ਕੀ ਕਰਾਂ, ਮੈਂ ਤਾਂ ਇਹ ਬੰਦੇ ਨੇ ਲਾਈ ਨਹੀਂ, ਮੈਂ ਸਾਰਾ ਘਰ ਤੀਵਿਆਂ ਨੂੰ ਕਵਾਂ। ਉਹ ਚੱਲ ਮਾਂ, ਫਿਰ ਹੁਣ ਕਰੀਏ ਵੀ ਕੀ, ਹੱਲ ਵੀ ਨਹੀਂ ਹੈਗਾ ਕੋਈ, ਹੌਲੀ ਹੌਲੀ ਸੁਧਾਰ ਲਾਂਗੇ, ਆਪੀ ਬੰਦਾ ਬਣ ਜੂ, ਕੱਲ ਨੂੰ ਬਗਾਨੀ ਧੀ ਆਉਂਦੀ ਆ, ਆਪੀ ਬੰਦਾ ਬਣਾ ਦੂ ਇਹਨੂੰ। ਹੁਣ ਨਹੀਂ ਬਣਦਾ ਸੰਦੀਪ, ਇਹ ਨਹੀਂ ਬੰਦਾ ਬਣਦਾ, ਇਹ ਹੁਣ ਤੱਕ ਨਹੀਂ ਬਣਿਆ 60 ਸਾਲ ਦਾ ਹੋ ਕੇ, ਇਦੂ ਮਗਰੋਂ ਕਦੋਂ ਬੰਦਾ ਬਣੂਗਾ। ਫਿਰ ਤੂੰ ਕਿਉਂ ਆਪਦਾ ਆਪ ਖਪਾਇਆ ਹੈ, ਨਿਕਲੂਗੀ ਇਹ ਗੱਲ 'ਚ, ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ। ਬੇ ਮੇਰੀਆਂ ਉਹੀ ਗੱਲ ਕਿ ਵਕਤ ਕੱਟੇ ਹੋਏ ਯਾਦ ਆਉਂਦੇ ਨੇ, ਜਿਹੜੀਆਂ ਮਾਇਆ ਔਖਾਂ ਕੱਟੀਆਂ ਨੇ ਮੇਰੇ ਉਹ ਯਾਦ ਆਉਂਦੀਆਂ ਨੇ, ਵੀ ਮੈਨੂੰ ਕੀ ਲੋੜ ਤੀ, ਮੈਂ ਵੀ ਸੁਰਲੇ ਡਾ ਦਿੰਦੀ, ਜਿਵੇਂ ਇਹ ਡਾਉਂਦਾ ਮੈਂ ਕਿਉਂ ਆਉਂਦਾ, ਢਿੱਡ ਘੁੱਟ ਕੇ ਨਾਲ ਲਾਇਆ, ਮੈਨੂੰ ਕੀ ਲੋੜ ਤੀ। ਫਿਰ ਦੱਸ ਹੁਣ ਖੂਹ 'ਚ ਮਾਰੀਏ ਸਾਲ, ਕਿਹੜੇ ਪਾਸੇ ਜਾਈਏ? ਬੇ ਪੁੱਤ ਤੈਨੂੰ ਕੀ ਪਤਾ, ਮੇਰਾ ਰਗ ਰਗ ਵਿੰਨਿਆ ਪਿਆ, ਇਸ ਘਰ ਦੇ ਪਿੱਛੇ ਦੁੱਧ ਮੈਂ ਵੇਚਿਆ, ਹੈ ਕਾਲੀਆਂ ਚਾਹਾਂ ਮੈਂ ਪੀਤੀਆਂ, ਵੇਖੇ ਉਹ ਮੈਂ ਵੇਚੇ, ਲੋਕਾਂ ਦੀਆਂ ਦਰੀਆਂ ਤਾਣੇ, ਰਾਤਾਂ ਨੂੰ ਸੂਤ ਕੱਤਦੀ ਮਰ ਗਈ ਮੈਂ, ਰਾਤਾਂ ਨੂੰ ਸੂਤ ਕੱਤਦੀ ਮਰ ਗਈ ਮੈਂ, ਦੱਸ ਕੀ ਕਰਾਂ, ਸਾਰੀ ਉਮਰ ਘੱਟਾ ਢੋ ਕੇ ਮਰ ਗਈ, ਪਰ ਇਹ ਬੰਦੇ ਨੇ ਮੇਰੀ ਕਦਰ ਨਹੀਂ ਪਾਈ ਕੰਜਰ ਨੇ। ਫਿਰ ਹੁਣ ਕਰੀਏ ਕੀ, ਤੇਰੇ ਤਾਂ ਸੂਤ ਕੱਤੇ ਰੋਲ ਤੇ, ਮੇਰੀ ਜਵਾਨੀ ਰੋਲਤੀ, ਮੈਂ ਕਿੱਧਰ ਜਾਵਾਂ, ਦੱਸ ਕੀ ਕਰਾਂ ਮੈਂ। ਉਹੀ ਗੱਲਾਂ ਬੇਬੇ, ਹੁਣ ਪੁਰਾਣੀਆਂ ਗੱਲਾਂ 'ਚ ਤਾਂ ਮਿੱਟੀ ਪਾ ਦੇ, ਹੁਣ ਉਹ ਜੋ ਯਾਦ ਕਰਕੇ ਕੁਛ ਨਹੀਂ ਬਣਦਾ, ਠੀਕ ਆ, ਜੋ ਹੋ ਗਿਆ ਹੋ ਗਿਆ। ਮੈਂ ਕਿਵੇਂ ਮਿੱਟੀ ਪਾ ਦਾ, ਮੇਰੇ ਚੁਭਦੀਆਂ ਨੇ ਸੰਦੀਪ, ਮੇਰੇ ਚੁਭਦੀਆਂ ਨੇ। ਤੂੰ ਅੱਜ ਦੀ ਗੱਲ ਕਰ, ਖਿਲਰ ਖਿਲਰ ਕਰਤਾ ਭੋਰੇ 'ਚ। ਚੱਲ ਹਜੇ ਵੀ ਕੁਛ ਨਹੀਂ ਹੋਇਆ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਹਜੇ ਵੀ ਆਪਾਂ ਸਮਾਰ ਲਾਂਗੇ ਜਦੋਂ ਆਪਣਾ ਇੱਕਾ ਦੋਵਾਂ ਦਾ। ਫਿਰ ਮੇਰੀ ਗੱਲ ਸੁਣ ਲੈ, ਦੇਖ ਉਹੀ ਗੱਲ ਹੈ, ਕਰੋੜੀ ਮਲ ਦੇ ਪੈਸੇ ਤਾਂ ਆਪਾਂ ਨੂੰ ਦੇਣੇ ਪੈਣਗੇ ਪੁੱਤ, ਹੈ ਅੰਦਰ ਵੜ ਕੇ ਅਗਲੇ ਦਾ ਨਿਬੇੜ ਦੇ, ਨਾਲ ਤੇ ਇਹਦੀ ਕੰਜਰ ਦੀ ਇੱਜ਼ਤ ਜਾਊ, ਨਾਲੇ ਲੋਕਾਂ 'ਚ ਉਹੀ ਗੱਲ ਹੈ ਕਿ ਹੁਰਲੋ ਉੱਡੂਗੀ ਵੀ ਇਹ ਕੀ ਕੁਛ ਕਰਦਾ ਫਿਰਦਾ ਕਰਨਾ ਵਾਲ, ਹੈ ਨਾਲੇ ਗਾਹਾਂ ਨੂੰ ਉਹਦੇ ਜਾਣ ਜੋਗੇ ਹੀ ਨਹੀਂ ਰਹਿਣੇ, ਇੱਜ਼ਤ ਤਾਂ ਆਪਣੀ ਬਾਣੀਏ ਨਾਲੇ ਹੁੰਦੀ ਹੈ। ਹੋਰ ਹਜੇ ਤਾਂ ਮੈਨੂੰ ਕਹਿੰਦੀ ਲੱਗਾ, ਹਾਂ ਕਹਿੰਦੇ ਤੈਨੂੰ ਮੈਂਬਰੀ 'ਚ ਖੜਾ ਕਰਾਂਗੇ, ਆ ਮੇਰੇ ਪਿਓ ਦੀ ਕਰਤੂਤ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਕਿਸੇ ਨੇ ਪੰਜੀ ਦੇਣੀ ਵੀ ਨਹੀਂ ਵੀਰ, ਕਿਸੇ ਨੇ ਪੰਜੀ ਮਗਰ ਆਉਂਦੇ ਨੇ ਬਾਣੀਏ ਪੈਸਿਆਂ ਵਾਲੇ। ਚੱਲ ਕੋਈ ਗੱਲ ਨਹੀਂ ਬੇਬੇ, ਮੈਂ ਜਾਂਦਾ ਕਰੋੜੀ ਮੱਲ ਕੋਲੇ, ਉਹਦੇ ਨਾਲ ਹਿਸਾਬ ਕਿਤਾਬ ਕਰਨੇ, ਉਹਨੂੰ ਕਹਿ ਦੇਣਾ ਬਈ ਭਈ ਗਾਹ ਨਾ ਭਾਈ, ਤੇਰੇ ਕੋਲੇ 100 ਪੰਤ ਦਾ ਬੰਦਾ ਆਉਂਦਾ ਪਿੰਡ ਦਾ, ਕਿਸੇ ਕੋਲੇ ਗੱਲ ਕਰਨ ਦੀ ਲੋੜ ਨਹੀਂ, ਉਹਦਾ ਮੂੰਹ ਬੰਨਿਆ ਹੋਣਾ, ਮੰਨਿਆ ਪੁੱਤ, ਠੀਕ ਆ, ਉਹਨੂੰ ਕਿਹਾ, ਹਾਂ ਕੋਈ ਨਾ, ਮੈਂ ਹਰਜਾ ਮਰਜਾ ਖਾ ਲਾਂਗੇ, ਐ ਤਾਂ ਸਮਝਦਾ ਰਹੋ ਸਮਝ ਜੂਗਾ, ਤੂੰ ਨਾ ਹੁਣ ਮਰਜਾ ਹੌਲਾ ਕਰ, ਗੋਲੀ ਲੈ ਲਈ ਹੁਣ ਪੈ ਜਾ, ਤੂੰ ਰੈਸਟ ਕਰ ਲੈ, ਕੋਈ ਨਾ ਜਾ ਕੇ ਆਉਣਾ ਮੈਂ ਉਹਦੇ ਕੋਲੇ, ਚੰਗਾ। ਓਹੋ ਓਹੋ ਸੀਬੋ, ਕਿੰਨੇ ਦਿਹਾੜੇ ਕੱਟੇ, ਕਿੰਨੇ ਦਿਹਾੜੇ ਕੱਟੇ ਇਸ ਘਰ ਦੇ ਪਿੱਛੇ, ਨੀ ਸੜੇ ਹੋਏ ਬੰਦੇ ਨੇ, ਮਲੰਗ ਨੇ, ਉਹੀ ਗੱਲ ਹੈ ਕਿ ਮੇਰੀ ਭੋਰਾ ਕਾਦਰ ਨਹੀਂ ਕੀਤੀ, ਭੋਰਾ ਕਾਦਰ ਨਹੀਂ ਕੀਤੀ, ਤੀਵੀਆਂ ਦਾ ਠਰਕ ਹੀ ਰਿਹਾ ਸਾਰੀ ਉਮਰ, ਤੀਵੀਆਂ ਦਾ ਠਰਕ ਹੀ ਰਿਹਾ, ਨਹੀਂ ਇਹਨੇ ਖੇੜਾ ਨਹੀਂ ਛੱਡਿਆ ਕਿਸੇ ਦਾ, ਖਾ ਲਈ ਮੈਂ ਤਾਂ ਇਹਨੇ, ਖਾ ਲਈ ਘਰ ਪੱਟਣੇ ਬੰਦੇ ਨੇ। ਉਦੋਂ ਥਾਪੀਆਂ ਮਾਰਦੀ, ਹੁਣ ਬਾਂਦਰੀ ਵਰਗਾ ਕਰੀ ਖੜੀਆਂ, ਬਣਨਾ ਕੀ ਅਗਲਾ ਦੇ ਏਅਰਪੋਰਟ ਥਾਣੇ 'ਚ, ਹਾਂ ਉਹ ਤਾਂ ਕਹਿੰਦਾ ਵਿੱਚੋਂ ਨਿਕਲੋ ਤੁਸੀਂ, ਕਹਿੰਦਾ ਜਿਹਦੇ ਜਿਹਦੇ ਕਨੀ ਕਿੰਨਾ ਕਿੰਨਾ ਸਮਾਨ ਗਿਆ ਮੇਰੀ ਚੀਜ਼ 'ਤੇ, ਜਿਹੜਾ ਕਹਿੰਦਾ ਮੇਰਾ ਮਾਰਕਾ ਲੱਗਿਆ, ਮੈਂ ਪੈਸਾ ਸੜਦਾ ਨਹੀਂ, ਕਹਿੰਦਾ ਹੱਕ ਸੱਚ ਦੀ ਕਮਾਈ ਹੈ,
ਨਾ ਫਿਰ ਕਰਨੈਲ ਕੀ ਕਹਿੰਦਾ? ਕਰਨੈਲ ਨੇ ਕੀ ਕਹਿਣਾ? ਕਰਨੈਲ ਤਾਂ ਕਹਿੰਦਾ ਲੈ ਲੈ ਭਾਈ ਜਿਹਦੇ ਜਿਹਦੇ ਕਣੀ ਪਿਆ ਗਾ, ਹੁਣ ਤੇਰੇ ਕਣੀ LED ਤੇ ਫਰਿੱਜ ਪਿਆ, ਬਾਣੀਆਂ ਲੈ ਜੂਗਾ ਕਿ ਸਾਨੂੰ ਲੋੜ ਹੀ ਨਹੀਂ ਤੇਰੇ ਨਾਲ ਖੇਡਣ ਦੀ। ਹਾਂ ਕੱਲ੍ਹ ਕਿਵੇਂ ਬੀਚ ਮਾਰਦੀ ਪਟਾਂ 'ਤੇ ਥਾਪੀਆਂ, ਹੁਣ ਨਿਬੜੀ ਬਾਣੀਏ ਨਾਲ। ਕੱਲ੍ਹ ਤੂੰ ਨਹੀਂ ਮੰਨੀ, ਐਂ ਨਹੀਂ ਪਤਾ ਕੱਲ੍ਹ ਨੂੰ ਬਾਣੀਏ ਨਾ ਮੰਨੇ ਵੀ ਮੈਂ ਸਮਾਨ ਲੈਂਦਾ ਨਹੀਂ ਪਤਾ ਕੇਸ ਠੋਕੂ ਇਹਨਾਂ 'ਤੇ। ਨਾ ਕਿਵੇਂ ਕੇਸ ਠੋਕੂਗਾ ਮੇਰੇ 'ਤੇ? ਠੋਕੂਗੀ ਅਗਲਾ, ਜਿਹੜੀਆਂ ਪੰਜਾਬੀ ਫਿਲਮਾਂ ਦੇਖਦੀਆਂ ਉਹ ਬਾਣੀਏ ਦਾ ਟੀਵੀ ਆ, ਜਿਹੜੀ ਕਣ 'ਤੇ ਜੜੀ ਖੜੀਆਂ। ਮੈਨੂੰ ਕਰਨੈਲ ਨੇ ਕਿਹਾ ਸੀ, ਕਹਿੰਦਾ ਕੋਈ ਲੋੜ ਨੀ ਕਿਸ਼ਤ ਭਰਨ ਦੀ, ਮੈਂ ਆਪੇ ਭਰ ਦੂੰਗਾ। ਮੇਰੀ ਗੱਲ ਸੁਣ ਲਾ, ਹੱਕ ਸੱਚ ਦਾ ਖਾ ਕੇ ਮਰ ਜੇ ਬੰਦਾ, ਇਦੂ ਚੰਗਾ ਕੋਈ ਹੋ ਨਹੀਂ ਸਕਦਾ। ਜਿਹੜੀ ਇਹ ਤੁਸੀਂ ਬੇਈਮਾਨਾ ਕਰਕੇ ਲੋਕਾਂ ਤੋਂ ਭਾਲਦੇ ਹੋ ਵੀ ਸਾਡਾ ਘਰ ਭਰ ਦੇ ਕੋਈ ਆ ਕੇ, ਇਹ ਕਿੱਥੇ ਤੁਸੀਂ ਲੇਖੇ ਦੇਖੇ ਦਿਓਗੇ ਮੇਰੇ ਸਾਲਿਓ? ਤੁਸੀਂ ਤਾਂ ਊਂ ਹੀ, ਮੈਂ ਕਹਿੰਦਾ ਤਾਂ ਕਿੱਥੋਂ ਤੁਸੀਂ ਜਵਾਬ ਦੇ ਦਿਓਗੇ ਯਾਰ? ਮੈਂ ਕਿਹਦੇ ਨਾਲ ਬੇਈਮਾਨਾ ਕਰਤਾ? ਕਿਹਦੇ ਨਾਲ ਬੇਈਮਾਨਾ ਕਰਤਾ? ਮੈਨੂੰ ਮੇਰੀ ਗੱਲ ਸੁਣ, LCD ਵੀ ਕਰਨੈਲ ਨੇ ਚੁਕਾਈ ਆ, ਫਰਿੱਜ ਵੀ ਕਰਨੈਲ ਨੂੰ। ਮੈਂ ਕਿਹਾ ਵੀ ਹਿਸਾਬ ਕਰ ਲਾ ਪੈਸਿਆਂ ਦਾ, ਮੈਨੂੰ ਪਤਾ ਮੋੜ ਕੇ ਕੀ ਕਹਿੰਦਾ, ਤੇਰੇ ਨਾਲ ਕਿਹੜਾ ਕੁਛ ਵੰਡਿਆ ਹੋਇਆ, ਕਹਿੰਦਾ ਤੈਨੂੰ ਕੀ ਲੋੜ ਹਿਸਾਬ ਕਿਤਾਬ ਦੀ, ਮੈਂ ਆਪੇ ਬਣ ਲਿਆ। ਉਹ ਤਾਂ ਪਾਡਾ ਬੰਦਾ, ਉਹਨੇ ਤਾਂ ਪਾੜ ਬਾਈ ਮਾਰਤੀ, ਤੂੰ ਤਾਂ ਸਿਆਣੀ ਹੈ, ਤੂੰ ਤਾਂ ਗੱਲ ਬੋਚਦੀ ਵੀ ਮੈਨੂੰ ਦੇਣੇ ਪੈਣਗੇ ਪੈਸੇ, ਤਾਂ ਲੈ ਹੁਣ ਐਂ ਕਰ, ਅਸੀਂ ਲੱਭ ਨੂੰ ਦੱਸਾਂਗੇ। ਲਾਬੇ ਨੂੰ ਦੱਸਦੇ ਅਸੀਂ, ਫੋਨ ਮਾਰਦੇ ਆ ਫੈਕਟਰੀ 'ਚ, ਨਾਲੇ ਆ ਕੇ ਤੇਰਾ ਢੂਹਾ ਕੁੱਟੂ, ਨਾਲੇ ਬਾਣੀ ਨਾਲ ਲੜੂਗਾ। ਜਿੰਦਰਾ ਮੇਰੀ ਗੱਲ ਸੁਣ, ਸਾਰੀਆਂ ਕਿਸ਼ਤਾਂ ਭਰ ਦਾਂਗੇ, ਮੇਰੀ ਗੱਲ ਸੁਣ ਲੈ, ਇੱਕ ਪਰ ਬਾਈ ਬਣ ਕੇ ਨਾ ਗੱਲ ਲਟਕਿਆ ਦੇ, ਮੈਂ ਨਾ ਸਾਰੀਆਂ ਕਿਸ਼ਤਾਂ ਭਰ ਦੂੰ, ਜੇ ਕਿਤੇ ਲਾਬੇ ਕੋਲੇ ਫੋਨ ਵੱਗ ਗਿਆ ਉਹਨੇ ਮੇਰੀ ਗੁੱਤਣੀ ਨੂੰ ਅੱਗ ਲਾ ਦੇਣੀ, ਸਮਾਨ ਭੰਨੂਗਾ। ਤਾਂ ਲਾਊ, ਕੱਲ ਕਿਵੇਂ ਕਰਦੀ ਤੀ? ਮੈਂ ਨਹੀਂ ਦਿੰਦੀ, ਹੁਣ ਉਸੇ ਗੱਲ ਤੇ ਰਹੇ ਤੂੰ। ਜਿੰਦਰਾ ਤੂੰ ਦੇਖੀ, ਤੂੰ ਤਾਂ ਮੇਰੇ ਪੱਖ ਦੀ ਗੱਲ ਕਰਿਆ ਕਰ। ਪੱਖ ਮੈਂ ਮੂੰਹ ਨਹੀਂ ਕਹਦਾ, ਪੱਖ ਪੂਰ ਦਾ ਭੈਣ ਮਰਾਵੇ, ਪਿੱਠ ਮੇਰੀ ਕੁੱਟੀ ਜਾਂਦੀ ਆ 10 ਬੰਦਿਆਂ 'ਚ, ਪੱਖ ਪੂਰ ਦੇ ਇਹਨਾਂ ਦਾ। ਨਾ ਫਿਰ ਤੂੰ ਕਰਨੈਲ ਦਾ ਪੱਖ ਕਾਹ ਤੋਂ ਲੈਣਾ? ਬਾਈ ਰਲਿਆ ਹੋਇਆ ਮੈਂ ਤਾਂ ਅਗਲੀ ਰੋਟੀ ਖਾਣਾ। ਹਾਂ ਪੱਖ ਮੈਂ ਸਹੀ, ਮੇਰੀ ਗੱਲ ਸੁਣ ਲੈ, ਕਿਹੜੇ ਗਲਤ ਬੰਦੇ ਦਾ ਪੱਖ ਪੂਰਿਆ? ਸਹੀ ਨੂੰ ਸਹੀ ਕਹਾਂਗੇ, ਗਲਤ ਨੂੰ ਗਲਤ ਕਹਾਂਗੇ। ਫਿਰ ਮੈਂ ਕਿਹੜਾ ਤੇਰੇ ਨਾਲ ਜਾਂਦੀ ਨਹੀਂ ਹੁੰਦੀ ਸੀ, ਗਾਉਣਾ ਹੈ ਕਾਹ ਤੋਂ ਕਰਦਾ? ਗਾਉਣ ਤੂੰ ਫਿਰ ਪੈਸੇ ਲੈਂਦੀ, ਤੂੰ ਕੀ ਮੁਫਤ 'ਚ ਜਾਂਦੀ ਤੀ? ਪਰ ਜਾਂਦੀ ਤਾਂ ਹੈਗੀ ਤੀ, ਹੋਰ ਨੂੰ ਲੈ ਜਾਂਦਾ ਕਿਸੇ ਨੂੰ ਫਿਰ? ਮੈਂ ਤਾਂ ਗੱਲ ਐਂ ਕਰਦਾ, ਜਦੋਂ ਅਸੀਂ ਕੱਲ੍ਹ ਦੋਨੇ ਨਿਮ ਕੇ ਆ ਗਏ, ਉਹ ਬੰਦਾ ਨਿਮ ਨਾਲ ਇੰਨੀ ਨਿਮ ਕੇ ਤੇਰੇ ਘਰੇ ਆ ਗਿਆ, ਤੂੰ ਇਹ ਗੱਲ ਕਹਿੰਦੀ ਭਾਈ ਵੀ ਕੋਈ ਗੱਲ ਨਹੀਂ ਤੂੰ ਲਾ ਕੇ ਕਰਨੈਲ ਲੈ ਜਾ ਸਮਾਨ, ਤੂੰ ਤਾਂ ਕਹਿੰਦੀ ਮੇਰੇ ਅੰਦਰ ਵੜੋ, ਜਿਹੜਾ ਵੜਦਾ ਮੈਂ ਲੱਤ ਵੜ ਦੂੰ। ਤਵੇਂ ਗਲਤੀ ਹੋ ਗਈ, ਆ ਗੱਲ ਨੂੰ ਟਕਿਆ ਦੇ ਕਿਸ਼ਤਾਂ ਭਰ ਦਾਂਗੇ। ਟਕਿਆ ਦੇ ਤਾਂ ਬਾਣੀਆਂ ਟਕਿਆਊ, ਆਪਾਂ ਕੌਣ ਹੁੰਨੇ ਆ ਟਕਿਆਉਣ ਵਾਲੇ? ਉਹ ਤਾਂ ਜਦੋਂ ਪਾਇਆ ਲੇਡੀ ਪੁਲਿਸ ਨੇ ਮੁੱਦਾ, ਕੱਲੀ ਕੱਲੀ ਚੀਜ਼ ਅਗਲਾ ਕੱਢ ਕੇ ਧਰ ਦੂ ਬਾਰ ਮੂਹਰੇ, ਆਪਾਂ ਨੂੰ ਲੋੜ ਹੀ ਨਹੀਂ ਐਵੇਂ ਕੁੱਤੇ ਪਕਾਈ ਮਾਰ। ਕਰਨੈਲ ਕਿੱਥੇ ਆ? ਕਰਨੈਲ ਘਰੇ ਪਿਆ, ਉਹ ਤਾਂ ਮੰਜਾ ਡਾਹੀ, AC ਚੱਲਦਾ ਜੱਟ ਦੇ, ਉਹਨੂੰ ਕੀ ਲੋੜ ਦਾ ਭਰਿਆ ਕਿਸ਼ਤਾਂ ਆਪਦੀਆਂ ਜਿੰਨੀਆਂ ਹੈਗੀਆਂ। ਮੈਂ ਕਹਿ ਕੇ ਆਵਾਂ ਕੁਛ ਕਹੀ, ਚੱਲ ਉਹ ਨਹੀਂ ਮੰਨਦਾ। ਹਾਂ ਉਹ ਤਾਂ ਹੁਣ ਅਸੀਂ ਤਾਂ ਲੇਡੀ ਪੁਲਿਸ ਕੋਲੇ ਜਾਵਾਂਗੇ ਵੀ ਫਲਾਨੀ ਕੱਢ ਤੇ 1 ਇੰਚੀ ਕੰਧ ਆ, ਪਲਾਸਟਰ ਕਰਿਆ ਹੋਇਆ, ਉੱਥੇ ਟੰਗੀ ਪਈ ਹੈ, ਜਾ ਕੇ ਲਾ ਲਿਓ। ਮੈਂ ਇਹ ਦੂੰ ਸਾਰੀ ਗੱਲ ਦੀ CID, ਹੁਣ ਤੂੰ ਕਰ ਲਈ ਜਿਹੜਾ ਕੁਛ ਕਰਨਾ। ਲੈ ਜਾਣਗੇ ਲਾ ਕੇ? ਹਾਂ ਲੈ ਜਾਣਗੇ, ਕੀ ਲਿਜਾਣਗੇ, ਅਗਲਾ ਲਿਜਾਊਗਾ, ਉਹ ਤਾਂ ਨਿਬੜ ਗਏ ਬਾਣੀਆਂ ਨਾਲ। ਬਾਣੀਆਂ ਕਹਿੰਦਾ ਜਿੰਨੇ ਪੈਸੇ ਤਾਂ ਇੱਥੋਂ ਕਰਨੈਲ ਲੈਣੇ ਨੇ, ਮੈਂ ਲੋਕਾਂ ਤੋਂ ਲਓ, ਜਿਹਦੇ ਜਿਹਦੇ ਕਣੀ ਸਮਾਨ ਗਿਆ, ਜੇ ਕੋਈ ਸਮਾਨ ਕਰਨੈਲ ਦਿਆ ਉਹਦੇ ਪੈਸੇ ਉਹ ਆਪ ਦਿਉ। ਹਜੇ ਤਾਂ ਮੇਰਾ ਸਲਾਹ ਕੱਟਾ ਫਰਾਰ ਹੈ, ਕੱਟਾ ਫਰਾਰ ਹੈ, ਹਜੇ ਕੱਟੇ ਤੋਂ ਲੈਣੇ ਨੇ ਪੈਸੇ। ਹਾਂ ਦੇਖਦੀ ਆ ਬਣਦਾ ਕੀ ਆ, ਹੁਣ ਦਿੰਨੀ ਆ ਦੰਦਾਂ 'ਚ ਉਂਗਲਾਂ। ਕੋਈ ਨਾ ਬਈ, ਆ ਜਿਹੜੀਆਂ ਤੂੰ CID ਦਿੰਦਾ ਫਿਰਦਾ ਨਾ, ਤੈਨੂੰ ਮਹਿੰਗੀਆਂ ਪੈਣਗੀਆਂ, ਮੇਰੇ ਨਾਲ ਕਰਕੇ ਜਾਵੇਂਗਾ ਕਿੱਥੇ, ਭੁਗਤਣੀਆਂ ਪੈਣਗੀਆਂ। ਇਹ ਸਾਡਾ ਸਰੀਰ ਹੀ ਬਹੁਤ ਕੰਟਮ ਹੋ ਗਿਆ ਅੱਗੇ ਨੂੰ, ਸਰੀਰ 'ਚ ਤਾੜੀ ਨਹੀਂ ਰਹੀ ਪਹਿਲਾਂ ਵਾਲੀ। ਹੈ ਇੱਕ ਅੱਜ ਕੰਮ ਵਾਲਾ ਖੇਤ, ਅਸਮਾਨਾ ਆਹੀ ਕਸਰ ਰਹਿੰਦੀ ਤੀ, ਆਹੀ ਕਸਰ ਰਹਿੰਦੀ ਤੀ।
ਜਾਨੇ ਕਿੱਥੇ ਲਹੂ ਪੀਤਾ ਹੈ, ਨਵੇਂ ਤੋਂ ਨਵੇਂ ਬੈਲ ਆ, ਨਵੇਂ ਤੋਂ ਨਵੇਂ ਬੈਲ ਆ, ਨਹੀਂ ਪੂਰੇ ਹੁੰਦੇ ਐ ਦਾ ਬੱਚਾ ਲਿਆ ਫੜਾ ਉਰਾ ਫੜਾ ਫੜਾਈ ਹੋਈ ਆ ਮੈਂ ਤੇਰਾ ਪਥਾੜਾ ਕੁੱਟ ਦੂੰ ਮੈਂ ਕੀ ਪਾ ਦਈਆ ਕੀ ਐ ਫਿਰਦੀ ਉਹ ਕਰਦੀ ਵੇ ਪਹਿਲਾਂ ਵਾਲੇ ਬੈਲ ਨਹੀਂ ਪੂਰੇ ਹੁੰਦੇ ਆ ਨਵੇਂ ਕਿਉਂ ਲਾਉਣਾ ਹੈ ਰਾਂ ਹੋ ਜਾ ਸਾਨੇ ਹੋ ਜਾ ਇੱਥੇ ਫਿਰਦੀਆਂ ਆ ਨਵੇਂ ਕਿਉਂ ਲਾਉਣਾ ਹੈ ਉਰਾ ਫੜਾ ਨਾ ਖੇਤ ਅੱਜ ਕੰਮ ਵਾਲਾ ਜ਼ੋਰ ਦਾ ਸਰੀਰ ਤਾਂ ਟੁੱਟਿਆ ਪਿਆ ਜਿਵੇਂ ਦੇਖ ਲੈ ਨਾ ਮੈਨੂੰ ਦੱਸ ਕੰਮ ਕਿਹੜਾ ਜ਼ੋਰਦਾਰ ਰਹਿ ਗਿਆ ਵੱਟਾਂ 'ਚ ਓਪਣੀਆਂ ਪਈਆਂ ਨੇ ਜੀਰੀ ਲਾਈ ਪਈ ਹੈ ਹੁਣ ਦੱਸ ਉੱਥੇ ਕਿਤੋਂ ਮਿੱਟੀ 'ਚ ਘੁਲੇਗਾ ਜਾ ਕੇ ਪਰਦੇ ਕਿਲੇ 'ਚ ਰੇ ਰੂਹ ਪਾਵਾਂਗੇ ਤਾਂ ਕਰਕੇ ਗਰਮੀ ਦਾ ਦੇਖ ਲਾ ਕਿੰਨੀ ਆ ਹੁਣ ਕਾਰਡ ਲਾ ਲਿਆ ਹੁਣ ਤਾਂ ਮੈਂ ਦੰਦਾਂ ਨਾਲ ਲੈ ਜੂ ਚੱਕ ਕੇ ਬੋਰੀਆਂ ਤਾਂ ਮੇਰੀ ਗੱਲ ਸੁਣ ਲੈ ਨਾ ਮੇਰੀ ਗੱਲ ਸੁਣ ਤੈਂ ਦੋ ਕਾਰਡ ਲਾਏ ਨੇ ਹਾਂ ਮੈਂ ਤਾਂ ਤਿੰਨ ਲਾਉਂ ਮੈਂ ਵੀ ਕਰਦਾ ਕੰਮ ਕਰਨਾ ਕੀ ਗੱਲ ਮੈਥੋਂ ਕਿਵੇਂ ਹੋਊਗਾ ਮਕਲਾਵਾ ਕਰਨਾ ਦੋ ਤੂੰ ਰੋਟੀਆਂ ਲਾਉਣੀਆਂ ਨੇ ਡੰਗਰਾਂ ਦਾ ਹੋਇਆ ਪਿਆ ਹੁਣ ਕਿਹਨੇ ਕਿਆ ਕੰਮ ਤੂੰ ਚਾਂਬਲਿਆ ਹੋਇਆ ਲਾਚੜਿਆ ਹੋਇਆ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੁੰਡਾ ਤੇਰੇ ਤੇ ਬਹੁਤ ਹਰਖਿਆ ਫਿਰਦਾ ਤੇਰਾ ਸਿਰ ਪਾੜ ਦੂ ਕਦੇ ਮੈਂ ਕੀ ਕਹੂੰਗੀ ਮੁੰਡਾ ਨਹੀਂ ਹਰਖਿਆ ਹੋਇਆ ਤੂੰ ਉਂਗਲਾਂ ਲਾਉਣੀਆਂ ਨੂੰ ਪੁੱਠੀਆਂ ਹੁਣ ਅਗਲਾ ਗਲਤੀ ਨਾ ਕਰੇ ਆ ਗਿਆ ਆਪਣੇ ਸੇਠ ਉਹਨੂੰ ਕਿਹੜਾ ਪਤਾ ਸੀ ਮੇਰੀ ਗੱਲ ਸੁਣ ਆਪਾਂ ਤਾਂ ਇਕੱਲੀ ਜਾਮਣੀ ਪਾਈ ਸੀ ਇੰਨੀ ਕੁ ਗੱਲ ਸੀਗੀ ਜਾਮਣੀ ਪਾਈ ਹੁੰਦੀ ਜੋ ਜਾਮਣੀ ਵੀ ਦੱਸਦਾ ਉਹਦਾ ਕਹਿੰਦਾ ਪੈਸੇ ਲੈਣੇ ਨੇ ਲੋਕਾਂ ਨੂੰ ਸਮਾਨ ਚਕਾ ਬਸ ਤੂੰ ਮੈਨੂੰ ਛੇੜ ਮੇਰੀ ਗੱਲ ਸੁਣ ਲਓ ਤੁਸੀਂ ਜਿਹੜੀਆਂ ਤੂਮਤਾਂ ਲਾਉਣੀਆਂ ਨੇ ਲਾ ਲਓ ਆਪਾਂ ਮੂੰਹ ਤੇ ਭਾਗ ਚੱਲਾਂਗੇ ਆਪਾਂ ਨੂੰ ਪੁੱਛਾਂਗੇ ਭਾਈ ਗੱਲ ਕਿੰਨੀ ਕੁ ਉਨੀ ਕੁ ਗੱਲ ਦੱਸ ਦੇ ਨਾ ਤਾਂ ਅਸੀਂ ਪੁੱਛੀਏ ਨਾ ਅਸੀਂ ਮੂੰਹ ਤੇ ਜਾਈਏ ਅਸੀਂ ਤਾਂ ਲਾ ਲਈ ਪੰਜੀ ਪੰਜੀ ਨਵੇੜਾਂਗੇ ਅਸੀਂ ਤਾਂ ਉਹਦੀ ਇੱਜ਼ਤ ਰੱਖਣੀ ਹੈ ਪਿੰਡ 'ਚ ਇੱਜ਼ਤ ਆ ਤੇਰੇ ਵਰਗੇ ਨਹੀਂ ਹੈਗੇ ਮੈਂ ਤਾਂ ਤੁਹਾਨੂੰ ਰੋਕਦਾ ਨਹੀਂ ਮੋੜੀ ਚੱਲੋ ਬਜਾੜੀ ਚੱਲੋ ਕੀ ਵਿਗਾਉਣ ਦਾ ਲੈ ਕਾਰਡ ਫੜਾ ਉਰਾ ਫੜਾਇਆ ਹੋਇਆ ਦੁਬਾਰਾ ਫੇਰ ਲਾਏਗਾ ਮੇਰੀ ਗੱਲ ਸੁਣ ਲੈ ਖੇਤ ਕੰਮ ਬਹੁਤ ਨੇ ਕਿ ਤੂੰ ਵਿੱਚ ਡੰਗ ਨਾ ਡਾਇਆ ਕਰ ਨਾ ਡਾਇਆ ਕਰ ਡੰਗਰ ਨਾ ਡਾਇਆ ਕਰ ਨਵਾਂ ਬੈਲ ਛੇੜ ਲੈ ਇੱਕ ਹੋਰ ਮੈਂ ਤਾਂ ਸਿਆਪਿਆਂ ਨੂੰ ਪਹਿਲੇ ਰੋਂਦੀ ਹਾਂ ਉਹ ਤੀਜੇ ਦਿਨ ਦਾਰੂ ਕੱਢ ਕੇ ਪੀ ਲੈਣਾ ਜਿੱਦੇ ਲੈ ਗਈ ਪੁਲਿਸ ਫੜ ਕੇ ਉਦੇ ਮੈਨੂੰ ਤਾਂ ਆਰਾਮ ਜਾ ਜੂਗਾ ਹਾਂ ਮੈਂ ਜਾ ਕਰਾਂ ਨਾਲ ਤਾਂ ਦੇਖ ਕੇ ਲੈ ਕੇ ਆਉਣਾ ਰਾਮੇ ਨੂੰ ਠੀਕ ਹੈ ਸੀਰੀ ਨੂੰ ਆਪਣੇ ਨੂੰ ਖੇਤ ਤੋਰਦੀ ਜੇ ਆ ਗਿਆ ਉਹ ਲੈਟ ਚੱਲੀ ਜਾਂਦੀ ਆ ਸਵੇਰ ਦੀ ਵਗ ਜਾ ਹਾਂ ਜਾ ਵਗ ਜਾ ਮੈਂ ਤਾਂ ਵਗ ਜਰਾ ਕੰਮ ਕੁੰਮ ਕਰ ਲਾ ਕੋਈ ਕਰ ਲੈਂਦੀ ਹਾਂ ਹੈ ਤੜਕੀ ਲੱਗਣੀ ਆ ਕਲੇਸ਼ ਕਰਨ ਆਈ ਨਹੀਂ ਪਤਾ ਮੇਰੇ ਸਾਲ ਦੀ ਇਹ ਨਸ਼ੀ ਨਾ ਕਰੇ ਮੈਨੂੰ ਤਾਂ ਕਲੇਸ਼ ਕਰ ਲਿਆ ਮੂਰੇ ਫਿਰ ਹੋਰ ਖਾ ਲਈ ਥੱਬਾ ਤਾਂ ਲਈ ਫਿਰਦਾ ਤਾਂ ਹੀ ਤਾਂ ਨਾਲ ਚੱਕ ਲਈ ਹਾਂ ਦੋ ਘਾੜ ਉੱਥੇ ਲਾਉਂ ਜਾ ਕੇ ਘਾੜਾਂ ਜੋਗੇ ਰਹਿ ਗਿਆ ਬੇੜੀ ਬੈਠੀ ਵਾਲਾ ਕਿੱਥੋਂ ਲਾਇਆ ਮੇਰੇ ਮਾਂ ਪਿਓ ਨੂੰ ਸਿਆਪਾ ਉਹਨਾਂ ਨੂੰ ਇਹੀ ਤੇ ਆਇਆ ਸੀ ਪੁੱਤਾ ਹੋਰ ਕੋਈ ਮਰ ਗਏ ਤਾਂ ਉਹੀ ਗੱਲ ਆ ਕੇ ਪਿੰਡਾਂ 'ਚੋਂ ਮੁੰਡੇ ਜਿਹੜਾ ਮੈਨੂੰ ਦੱਦ ਲਾਤਾ ਅਮਲੀ ਕਿਵੇਂ ਉਗਲਿਆ ਫਿਰਦਾ ਰੂੜੀਆਂ ਦੇ ਕੀ ਦਊ ਤੂੰ ਰਿੰਕੂ ਦਾ ਰਿੰਕੂ ਦਾ ਹਾਂ ਤੂੰ ਪਹਿਰੇ ਅੰਦਰ ਪੈ ਜਾ ਘਰੇ ਪੈ ਜਾ ਪੈ ਜਾ ਕਮਰੇ 'ਚ ਪੱਖਾ ਛੱਡ ਕੇ ਖੜਾ ਹੋ ਢੂਹੀ ਮਸਲਾ ਖੜਾ ਹੋ ਕਿਹਦਾ ਕੁਛ ਲਈ ਫਿਰਦਾ ਹੈ ਉਹ ਇਹਦਾ ਆਪਣੇ ਰਿੰਕੂ ਦਾ ਜਵਾਕ ਹੈ ਯਾਰ ਲਾਹੌਰ ਕੀ ਛੁੱਟੀਆਂ ਹੁਣ ਮੈਂ ਆਪਾਂ ਵੀ ਫੌਜੀਆਂ ਮੁਕ ਛੁੱਟੀ ਆਉਣੇ ਆ ਢਿੱਡ ਘਟ ਗਿਆ ਹੋਵੇ ਅੱਗੇ ਉੱਥੇ ਤੈਨੂੰ ਪਤਾ ਕੰਮ ਫਿਰ ਸਾਰਾ ਦਿਨ ਲੱਗੇ ਰਹਿੰਦੇ ਆ ਆਪ ਹੀ ਘਟ ਜਾਂਦਾ ਜ਼ਰੂਰੀ ਆ ਭਾਈ ਗਰਮੀ ਵੀ ਬਾਲੀ ਆ ਜਦੋਂ ਵਿਹਲੇ ਰੋਟੀਆਂ ਪਾੜਦੇ ਆ ਤਾਂ ਵਧੂ ਗਈ ਹੈ ਨਾ ਗਰਮੀ ਵੀ ਬਾਲੀ ਆ ਗਰਮੀ ਦਾ ਬਹੁਤ ਸੱਚ ਉਰੇ ਆ ਮੈਂ ਤੇਰੇ ਨਾਲ ਕੋਈ ਗੱਲ ਕਰ ਲੈ ਵਰਨਾ ਡੱਬਾ ਲੈ ਲੈ ਸੁਣਾ ਕੋਈ ਮੈਨੂੰ ਪਿੰਡ ਦੀ ਕੋਈ ਖਬਰ ਪਿੰਡ ਦੀ ਕੋਈ ਗੱਲ ਨਹੀਂ ਭਾਈ ਮੈਂ ਤੇਰੇ ਮਿੱਤ ਦੀ ਗੱਲ ਕਰਦਾ ਅੱਛਾ ਗੱਲ ਐਂ ਹੋਈ ਪਈ ਆ ਤੈਨੂੰ ਤਾਂ ਪਤਾ ਨਹੀਂ ਹਜੇ ਤੂੰ ਕਿਹੜਾ ਘਰੇ ਗਿਆ ਹੈਗਾ ਕਿਵੇਂ ਲਾਭੋ ਸਮਾਨ ਚੱਕ ਲਈ ਸੀ ਐਲ ਈ ਡੀ ਤੇ ਫਰਿੱਜ ਬਾਣੀਏ ਦਿਓ ਸੁਨਾਮੋ ਕਦੋਂ
ਇਹ ਕਰਨੈਲ ਦੇ ਕਹਿਣੇ ਜਿਹਨੇ ਚੁਕਾਤਾ ਸੀ, ਕਹਿੰਦਾ ਵੀ ਇਹ ਕਿਸ਼ਤਾਂ ਭਰ ਦੂਗੀ। ਜਿੰਦਰਾ ਝੂਠ ਨਾ ਬੋਲ, ਮੈਂ ਉਹਨੂੰ ਪੁੱਛਿਆ ਸੀਗਾ, ਮੈਂ ਹਾਂ ਸਮਾਨ ਕਹਿੰਦੀ ਤਾਂ ਮੇਰਾ ਭਾਈ ਦਵਾ ਕੇ ਗਿਆ ਸਨਾਮ ਤੋਂ ਮੈਨੂੰ, ਤੁਸੀਂ ਉਵੇਂ ਮੇਰਾ ਤੀਜੇ ਸਾਵੇਂ ਲੱਲਾ ਨਾ ਖੱਖਾ। ਓਏ ਨਾ ਨਾ ਵੀਰਿਆ, ਤੂੰ ਗਲਤ ਫਹਿਮੀਆਂ ਤੁਰਿਆ ਫਿਰਦਾ ਹੈ, ਭਾਈ ਭੂਈ ਨੇ ਕਿਹੜੇ ਨੇ ਦਬਾਇਆ ਹੋਰ ਨਾ ਥਾ, ਉਹ ਭਾਈਆਂ ਭੂਈਆਂ ਨੇ ਕਿਹੜੇ ਨੇ ਦਬਾਇਆ, ਉਹਦਾ ਕਰਨੈਲ ਨੇ ਦਬਾਇਆ। ਫਿਰ ਬਈ ਮੈਨੂੰ ਪਹਿਲਾਂ ਤਲਾਹ ਨਾ ਲਾਈ ਤੁਸੀਂ ਨੇ, ਤਲਾਹ ਤਾਂ ਹੁਣ ਸਾਡੇ ਮੂੰਹ ਬੰਨੇ ਹੋਏ ਸੀ, ਅਸੀਂ ਕੀ ਕਰੀਏ। ਉਹ ਤਾਂ ਕਹਿੰਦੀ ਮੈਂ ਆਪੀ ਕਿਸ਼ਤਾਂ ਭਰੂ, ਤੁਸੀਂ ਲਾਭੇ ਨੂੰ ਨਾ ਦੱਸਿਓ ਯਾਰ। ਐ ਥੋੜੀ ਹੁੰਦਾ ਹੁੰਦਾ ਯਾਰ, ਜਦੋਂ ਘਰ ਦਾ ਮੋਢੀ ਮੈਂ ਆ ਕਹੂ ਹੈ। ਹੁਣ ਮੇਰੀ ਗੱਲ ਸੁਣ ਲਾ ਬਈ, ਬਾਣੀ ਆ ਗਿਆ ਸੀਗਾ ਇਕੱਠ ਕਰਕੇ, ਉਹ ਕਹਿੰਦਾ ਮੈਂ ਥਾਣੇ ਨਾ ਧਰੂੰਗਾ, ਆਪੀ LED ਲੈ ਲੂੰ, ਆਪੀ ਮੈਂ ਫਰਿੱਜ ਲੈ ਲੂੰ। ਫਿਰ ਹੁਣ ਮੈਨੂੰ ਕਹਿੰਦਾ ਤਾਂ ਹੁਣ ਉਹਦੇ ਨਾਲ ਨਿਬੜੋ। ਅਸੀਂ ਤਾਂ ਨਿਬੜ ਲਿਆ, ਬਾਣੀਆਂ ਨਾਲ ਨਿਬੜ ਲਿਆ ਸੀ, ਉਹ ਤਾਂ ਕਹਿੰਦਾ ਜਿਹਦੇ ਘਰੇ ਸਮਾਨ ਪਿਆ ਮੈਂ ਆਪੀ ਝੱਟ ਦੇਖੂੰਗਾ। ਬਾਣੀਆਂ ਨਾਲ ਨਹੀਂ ਕਹਿੰਦਾ, ਲਾਭੂ ਨਾਲ ਹੁਣ ਨਿਬੜੋ। ਲਾਭੂ ਤਾਂ ਲਾਭੇ ਨੂੰ ਵਿੱਚ ਨਹੀਂ ਪਾਇਆ, ਮੈਂ ਤਾਂ ਲਾਭੇ ਨੂੰ ਦੱਸਣ ਲੱਗੇ। ਗੱਲ ਸੁਣ ਲਈ ਤਾਂ ਬਦਨਾਮੀ ਤੋਂ ਡਰਦੇ ਆ ਵੀ ਤੇਰੇ ਘਰ ਦੀ ਬਦਨਾਮੀ ਸਾਡਾ ਕੀ ਆ ਯਾਰ। ਮੈਂ ਤਾਂ ਯਾਰ ਮੇਰੀ ਗੱਲ ਸੁਣ, ਤੁਸੀਂ ਸਮਾਨ ਕਹਿੰਦੇ ਚੁਕਾਉਣ ਨੂੰ, ਐਂ ਕਰੋ ਲਾਭੂ ਦਾ ਵੀ ਨਾਲ ਹੀ ਲੈ ਜਾਓ ਪਾਕਿਟ। ਐਂ ਨਹੀਂ ਅਸੀਂ ਕਹਿੰਦੇ, ਦੇਖਾਂ ਯਾਰ ਹੋਰ ਮੈਂ ਕੀ ਕਰਾਂ ਯਾਰ। ਅਸੀਂ ਘਰ ਨਹੀਂ ਤੜਾਉਂਦੇ ਫਿਰਦੇ, ਅਸੀਂ ਤਾਂ ਗੱਲ ਇਹ ਕਹਿੰਦੇ ਆ ਵੀ ਭਾਈ ਦੋ ਚੀਜ਼ਾਂ ਨੇ, ਦੋਨਾਂ ਦੇ ਤੁਸੀਂ ਪੈਸੇ ਦੇ ਔਰ ਕਿੱਡੀ ਗੱਲ ਹੈ ਯਾਰ। ਯਾਰ ਪਿੰਡ 'ਚ ਪੈਰ ਨਹੀਂ ਤੇਰਾ, ਜਿੰਦਰਾ ਕੋਈ ਚੱਜ ਦੀ ਖਬਰ ਤਾਂ ਸੁਣਾਉਣ ਦਾ। ਲੈ ਆ ਹੁਣ ਸਾਰ ਤੇਰਾ ਘਰ ਬਚਾ ਤਾ, ਹਰੇਕ ਚੱਜ ਦੀ ਗੱਲ ਨਾ ਸੁਣਾ। ਕੋਈ ਨਾ ਕਰੇ ਜਾ ਕੇ ਮੈਂ ਦੇਖਦਾ। ਕੁੱਟੀ ਨਾ ਮਾਰੀ ਨਾ, ਕਈ ਵਾਰ ਮੇਰਾ ਸਾਲਿਆ ਪਿਆਰ ਨਾ ਮਸਲੇ ਹੱਲ ਹੋ ਜਾਂਦੇ ਹੁੰਦੇ, ਉਹਨੂੰ ਬੜਿਆਲਾ ਉਹਨੂੰ ਕਹਿ ਆਪਾਂ ਕੀ ਕਰਾਉਣਾ ਜੇ ਬਦਨਾਮੀ ਹੋਊਗੀ। ਮੈਨੂੰ ਐਂ ਦੱਸ ਕਿੰਨੇ ਸਾਲ ਹੋ ਗਏ ਪਹਿਲਾਂ ਕਦੇ ਪਿਆਰ ਨਾਲ ਮੰਨੀ ਹੈ? ਉਹ ਤਾਂ ਊਂ ਤਾਂ ਦੇਖ ਤੈਨੂੰ ਪਤਾ ਮੈਨੂੰ ਦਬਕਾਉਂਦੀ ਆ ਉਹ, ਇਹ ਤਾਂ ਮੈਨੂੰ ਪਊ ਆਪਰੇਟ ਕਰਨੀ ਪਊ, ਫਿਰ ਉਹਦੇ ਮੈਂ ਚਾਰ ਛੱਤਰ ਛੱਟੂੰਗਾ, ਫਿਰ ਉਹ ਲੋਟ ਆਊ, ਐਂ ਨਹੀਂ ਆਉਂਦੀ। ਤੀਵੀਂ ਪਿਆਰ 'ਚ ਲੋਟ ਨਹੀਂ ਨਾ ਆਉਂਦੀ, ਆਪਣੇ ਵਾਲੀਆਂ ਡੰਡੇ ਖਾਂਦੀਆਂ ਨੇ ਸਰ, ਚੜਦੀਆਂ ਨੇ ਫਿਰ ਤਾਂ। ਇਹ ਸ਼ਹਿਰਾਂ ਵਾਲਾ ਕੰਮ, ਉੱਥੇ ਬਾਬੂ ਦੇ ਘਰ ਵਾਲੀ ਹੈ, ਕੀ ਪਿਆਰ ਕਰਦੇ ਨੇ ਇੱਕ ਦੂਜੇ ਨੂੰ। ਮੈਂ ਖਾ ਲਿਆ, ਮੈਂ ਉਹ ਜ਼ਿੰਦਗੀ ਦਾ ਸਵਰਗ ਤਾਂ ਇਹਨਾਂ ਕੋਲ ਆ, ਆਪਣੇ ਆਪਣੇ ਤਾਂ ਹੁਣ ਸਰ ਕਾਡੋ ਕੋਲਾ ਸਾਲਿਆ ਚੱਲ ਪਿਆ। ਮੇਰਾ ਸਾਲਾ ਪਾਉਂਦਾ ਕਈ ਜਨਮ ਲੈਣੇ ਪੈਣਗੇ ਹੋਈ ਜੀ ਤੀਵੀਂ ਭਾਲਣ ਖਾਤਰ। ਸਾਨੂੰ ਆਪਣੇ ਕਾਨੂੰ ਲੋਟ ਆਉਂਦਾ, ਆਪਣੇ ਹਿਸਾਬ 'ਚ ਨਹੀਂ ਆਉਂਦਾ। ਵੀਰੋ ਦੇਖ ਲਾ, ਗਾਲੂ ਪੈਂਦੀ ਆ ਦਾਤੀ ਲੈ ਕੇ ਬਈ, ਹੈਂ ਮੇਰੇ ਸਾਲੀ ਦੀ ਤੜਕੀ ਪਾ ਲਾਂਦੀ ਆ ਸੂਟ, ਮਹਾ ਕੋਈ ਪਾਰਟੀ ਵਾਲਿਆਂ 'ਚ ਲੱਗ ਜਾ, ਕੋਈ ਜੀਰੀ ਲਾਉਣੀ ਲੱਗ ਜਾ। ਨਾਲੇ 24 ਘੰਟੇ ਕੰਮ ਕਰਦੇ ਆ, ਨਾਲੇ ਉਹੀ ਕਾਟੋ ਕਲੇ ਦਾ ਕਾਟੋ ਕਲੇ, ਉਹ ਨਾਲੇ ਮਾੜੇ ਵੱਜਦਿਆਂ, ਨਾਲੇ ਤਾਂ 24 ਘੰਟੇ ਕੰਮ ਕਰਦੇ, ਨਾਲੇ ਮਾੜੇ ਵੱਜਦਿਆਂ। ਇਹ ਤਾਂ ਹੁਣ ਤਾਂ ਮੈਂ ਕਹਿੰਦਾ ਐਂ ਕਰੇ, ਕੰਮ ਕਰਦੇ ਉਹ ਛੱਡ ਸਾਰੇ, ਆਪਾਂ ਵੀ ਡੈਕ ਚੌਂਕੀਆਂ ਦੀ ਹੋ ਜਾਓ, ਉਹਨਾਂ ਦੇ ਵੀ ਕੱਢ ਦਿਓ ਰਸੇ। ਆ ਦੁਕਾਨ 'ਚ ਬੈਠੇ ਆ ਰੌਲਾ ਪਾਈ ਜਾਂਦੇ ਨੇ, ਹੈ ਕੰਮ ਇਹਨਾਂ ਨੂੰ ਨਹੀਂ ਹੈਗਾ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ, ਤਾਪਮਾਨ ਵਧਿਆ ਪਿਆ ਬਾਲਾ। ਚੱਲ ਐਂ ਕਰ ਮੇਰਾ ਵੀਰ, ਘਰੇ ਜਾ, ਉਹਨੂੰ ਪਿਆਰ ਨਾਲ ਸਮਝਾ ਕੇ, ਕੋਈ ਗੱਲ ਨਹੀਂ, ਜੇ ਪੈਸੇ ਹੈਗੇ ਦੇ ਦਿਓ, ਪਰ ਕੰਮ ਨਿਬੇੜੋ ਯਾਰ। ਪੈਸੇ ਬਾਕੀ ਕੋਈ ਥੋੜੀਆਂ ਰੱਖ ਲਓ, ਦੇ ਦਾਂਗੇ ਕੰਨ, ਐਡੀ ਨਹੀਂ ਗੱਲ ਕਰਦਾ। ਚੱਲੇ ਦੇ ਕਹਾਉਂਦਾ ਓਏ, ਉਹਨਾਂ ਮੈਂ ਕਰਦਾ ਪੁੱਤਰਾ, ਹੈਂ ਮੈਂ ਦੇਖਦਾ ਜਾ ਕੇ ਝੱਟਾ। ਹਾਂ ਉਹਦੇ ਨਾਲ ਦੇਖ ਲੈ ਭਾਈ, ਸਾਡਾ ਨਿਬੜ ਗਿਆ ਬਾਣੀਏ ਨਾਲ, ਸਾਡਾ ਕੋਈ ਲੱਲਾ ਕੱਖਾ ਨਹੀਂ, ਕਿਤੇ ਕੱਲ ਨੂੰ ਆਖੋ ਕਰਨਾ ਵਾਲ ਪੈਸੇ ਦਿਓ। ਹਾਂ ਨਿਕਲ ਮੇਰਾ ਸਾਲਿਆ, ਗਰਮ ਸਰਦ ਹੋ ਜਾਏਗਾ, ਗਰਮ ਸਰਦ ਹੋ ਜਾਏ, ਨਿਕਲ ਬਾਹਰੇ, ਨਿਕਲ ਬਾਹਰੇ, ਬਾਹਰੇ ਨਿਕਲ, ਬਾਹਰੇ ਨਿਕਲ ਜਾ। ਮੈਂ ਕਹਿੰਦਾ ਬਾਹਰੇ ਨਿਕਲਦਾ ਕਿਉਂ ਨਹੀਂ, ਕਿਹਦੇ ਹੋ ਤੂੰ, ਚੱਲ ਕਰ ਇੱਧਰ ਆ। ਆ ਜਾ ਬੇਦਲ ਜੀ ਦਾ, ਫਟਾਫਟ ਉਹਨਾਂ ਦੇ ਘਰੇ ਜਾ ਕੇ ਮਿੰਟੋ ਮਿੰਟ ਮੁੜ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ? ਠੀਕ ਆ, ਕਿੱਧਰ? ਮੈਂ ਤਾਂ ਪਿੰਡ 'ਚ ਜਾ ਕੇ ਹੁੰਦੀ ਸੀ ਕੰਮ, ਤੇ ਦਲਜੀਤ ਨੂੰ ਲੈ ਕੇ ਜਾਂਦੀ ਸੀ ਨਾਲ। ਤੂੰ ਕਾਹਨੂੰ ਖੜਦੀਆਂ, ਤੇਰਾ ਤਾਂ ਰਿਕਾਰਡ ਆ ਜਦੋਂ ਮਿਲਦੀਆਂ ਗੇਟ 'ਚ ਮਿਲਦੀਆਂ। ਖੜ ਜਾ ਦਲਜੀਤ, ਐਂ ਕਰ ਜਾ, ਠੰਡਾ ਪਾਣੀ ਕਰ, ਤੇਰਾ ਪਿਓ ਪੀ ਲੂਗਾ। ਠੰਡਾ ਪਾਣੀ ਖੜਤਾ ਜਾ, ਪਹਿਲਾਂ ਪਿਓ ਦੀਆਂ ਗੱਲਾਂ ਦਾ ਸੁਣ ਲੈ, ਠੰਡਾ ਪਾਣੀ ਦੇ ਦੇ ਪਿਓ ਨੂੰ। ਹਾਂ ਕੀ ਹੋ ਗਿਆ, ਐਂ ਕਦੋਂ ਪੱਖਾ? ਮੈਂ ਪੁੱਛੀ ਮੈਂ ਆਇਆ ਕਿਉਂ ਆ? ਲੈ ਹੁਣ ਤੇ ਆਪਦੇ ਘਰੇ ਆਉਣਾ ਨਹੀਂ ਹੈਗਾ, ਹੁਣ ਮੈਂ ਤੈਨੂੰ ਧੱਕੇ ਮਾਰ ਕੇ ਕਹਿ ਦਾਂ ਵਾਪਸ ਵੀ ਵਗ ਜਾ ਕੰਮ ਤੇ। ਤੇਰੇ ਘਰੇ ਨੇ ਉਹ, ਉੱਥੇ ਫੈਕਟਰੀ ਤੱਕ ਗੱਲ ਪਹੁੰਚ ਗਈ ਜਿਹੜੇ ਤੇਰੇ ਘਰੇ ਹੋ ਲੱਛਣ ਨੇ। ਮੈਂ ਕੀ ਲੱਛਣ ਖਲਾਰ ਤੇ, ਮੈਂ ਹੋਰ ਖਸਮ ਕਰ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ। ਉਹ ਜੇ ਕਰ ਲੈਂਦੀ ਚੱਲ ਵਧੀਆ, ਕੱਟ ਜਾਂਦੀ ਰੰਗ ਉਰੋਂ ਤਾਂ ਵਗ ਜਾਂਦੀ। ਜਿਹੜਾ ਤੂੰ ਆ ਸਰੀਕਾਂ ਤੋਂ ਸਮਾਨ ਚਕਾਉਣੀ ਹੈ ਉਹ ਆ ਜਿਹੜੇ ਲਾਰ ਕੇ ਨੰਦਰ ਆ, ਕਹਿੰਦੀ ਮੇਰਾ, ਹਾਂਜੀ ਮੇਰਾ ਭਾਈ ਦੇ ਕੇ ਆ। ਮੈਂ ਵੀ ਸੋਚਿਆ ਯਾਰ ਉਹਨਾਂ ਨੂੰ ਇੰਨੀ ਕਿੰਨਾ ਕੁ ਆਪਣੇ ਤੇ ਉਹ ਹੋ ਗਿਆ। ਗੱਲ ਕਰ, ਤੈਨੂੰ ਕਿਹਨੇ ਦੱਸਿਆ?
ਮੈਂ ਕਦੇ ਕਿਹਨੇ ਦੱਸਿਆ? ਮੈਂ ਕਹੀਂ ਤਾਂ ਜਾਣਾ ਵੀ ਉੱਥੇ ਤੱਕ ਗੱਲ ਪਹੁੰਚ ਗਈ। ਉੱਥੇ ਤੱਕ ਵੀ ਕਿਸੇ ਕੰਜਰ ਨੇ ਗੱਲ ਪਹੁੰਚਾਈ ਹੋ, ਤੂੰ ਦੱਸ ਤਾਂ ਦੇ ਕਿਹਨੇ ਦੱਸਿਆ ਤੈਨੂੰ? ਮੈਨੂੰ ਦੱਸ, ਮੈਂ ਖਾਖਾਂ ਪਾੜ ਕਿਉਂ ਘਰੇ ਜਾ ਕੇ? ਆਹੀ ਕੰਮ ਤੇਰੇ ਕੋਲੇ ਖਾਖਾਂ ਪਾੜ ਕਿਉਂ, ਫਲਾਣਾ ਪਾੜ ਕਿਉਂ? ਲੋਕਾਂ ਦੇ ਘਰੇ ਪਾਟਕ ਤੂੰ ਪਾਉਣੀ ਹੈ, ਠੀਕ ਹੈ? ਉਹਨਾਂ ਨੂੰ ਮਾਰ ਕੇ ਪੱਤਾ ਸੱਤਾ ਕਰਨ ਤੋਂ ਤੂੰ ਸਮਾਨ ਚੱਕ ਲਈ। ਹਾਏ ਮੈਂ ਮਰ ਜਾ, ਬੂ ਮੈਂ ਮਰ ਜਾ, ਹਾਏ ਮੈਂ ਪੱਟੀ ਜਾਵਾਂ ਬੇ, ਤੇਰਾ ਬੇੜਾ ਗਰਕ ਹੋ ਜਾਏ, ਹਾਏ ਮੈਂ ਮਰ ਜਾ ਬੇ। ਜਦੋਂ ਤੂੰ ਦੂਸ਼ਣ ਲਾਉਣਾ ਕੰਜਰਾ ਪੰਡਾ ਲੈਣੇ ਤਾਂ ਦੂਸ਼ਣ ਲਾਉਣੇ ਨੇ ਵੀ ਕਰਨੈਲ ਤੋਂ ਸਮਾਨ ਚੱਕਿਆ, ਕੋਈ ਨੀ ਕਰਨੈਲ ਤੋਂ ਚੱਕਿਆ, ਹੁਣ ਪਕਾਈ ਨਾ ਮਾਰਿਆ ਕਰ, ਗਲੀ 'ਚ ਖੜਿਆ ਰਪਾਈ ਲੈ ਦੀਗਾ। ਲੱਭ ਪੱਟੀ ਗਈ ਨੀ, ਹੁਣ ਨੀ ਤੇਰੇ ਗਿੱਟੇ ਗੋਡੇ ਬਚਦੇ ਤਾਂ ਤੋੜੂਗਾ। ਤੈਂ ਨੀ ਸਮਝ ਆਉਂਦੀ ਕਿਹੜਾ ਕੰਜਰ ਮਰ ਗਿਆ ਜਿਹਨੇ ਇਹਦੇ ਕੋਲੇ ਚੁਗਲੀ ਲਾਤੀ? ਇਹ ਉਦੋਂ ਲੋਕਾਂ ਦੀਆਂ ਗੱਲਾਂ ਸੁਣ ਕੇ ਉਰੇ ਆ ਜਾਂਦਾ, ਇਹਦੇ ਨਾਲ ਤਾਂ ਮੈਂ ਬਾਅਦ ਚੋਂ ਨਿਪਟੂੰਗੀ, ਪਹਿਲਾਂ ਮੈਂ ਉਹਨਾਂ ਦੇ ਜਾ ਕੇ ਆਵਾਂ। ਲੈ ਚੱਲ ਆ ਤਾਂ ਹੋ ਗਿਆ, ਆਹ ਤਾਂ ਤੀਵੀਆਂ ਨਾ ਮੌਕਾ ਭਾਲਦੀਆਂ ਨੇ। ਬਸ ਗਈ ਮੈਂ ਚਾਰ ਦਿਨ ਕਾਹਦਾ ਬਾਗੀ, ਇਹਨਾਂ ਨੇ ਪਾੜ ਲਾ ਲਿਆ ਘਰੇ ਨੂੰ। ਐਂ ਨਹੀਂ ਪਤਾ ਵੀ ਪਤੰਦਰ ਨਹੀਂ ਆ ਕੇ ਸਾਡੀ ਗੁੱਤਣੀ ਨੂੰ ਬਟਾ ਦੇ ਦੂਗੀ। ਚੱਲ ਕਸੂਰ ਮੈਂ ਤੋਂ ਆ ਗਈ ਹੈ। ਹੋ ਠੀਕ ਆ ਮੈਂ ਤਾਂ? ਸ਼ੁਕਰ ਹੋ ਗਿਆ ਬਹੁਤ ਬਹੁਤ ਰੱਬ ਦਾ, ਤੂੰ ਦੇਖ ਲਾ ਉਰੇ ਆ ਗਈ ਨਮੋਲ ਚ, ਹੁਣ ਮੀਂਹ ਆਊ ਮੇਰੇ ਸਾਲ ਦਾ, ਪਹਿਲਾਂ ਤਾਂ ਔੜੀ ਚੱਲੀ ਜਾਂਦੀ ਆ। ਹੈ ਟੁੱਟ ਪੈਣੇ ਦੀਆਂ ਨਾ ਉਹੀ ਗੱਲਾਂ ਇਹਦੀਆਂ। ਹੋਰ ਹੁਣ ਮਸਾਈਆਂ ਲੈ, ਤੂੰ ਤਾਂ ਦੇਖ ਲਾ ਤੇਰੇ ਬਾਅਦ ਸਾਨੂੰ ਪਤਾ ਕਿਵੇਂ ਟਾਈਮ ਕੱਢਿਆ ਸੀ, ਪੂਰਾ ਸਾਲ ਲਾ ਕੇ ਆਈਆਂ ਤੂੰ ਦੇਖ ਲੈ। ਵੇ ਕਾਹਨੂੰ ਪੁੱਛਦਾ, ਕੁੜੀ ਦਿਲਵੇ ਬਾਗੀ, ਮਹਾ ਤੇਰਾ ਵੀਰਾ ਤਾਂ ਹੁਣ ਗਿਆ ਹੋਇਆ ਗੱਡੀ ਤੇ, ਆਹੋ ਹੁਣ ਮੇਰਾ ਕੱਲੀ ਦਾ ਕਿੱਥੇ ਟਾਈਮ ਪਾਸ ਹੁੰਦਾ ਦੀ, ਪਰ ਕੁੜੀ ਪਰੌਣੇ ਕੋਲੇ ਬਾਗੀ। ਹਾਂ ਮਹਾ ਹੁਣ ਫਿਰ ਕੱਲੀ ਵੀ ਇੱਥੇ ਮੈਂ ਕੀ ਕਰੂੰ ਭਾਈ? ਇੱਕ ਦਿਨ ਤਾਂ ਮੈਂ ਉਹਦੇ ਚੌਂਕ ਤੇ ਬੈਠਾ, ਇੱਕ ਦਿਨ ਤਾਂ ਅਸੀਂ ਰਾਏ ਜੀ ਬਣਾ ਲਈ, ਮਹਾ ਐਂ ਕਰਕੇ ਵੀ ਮੈਂ ਮੈਂਬਰ ਉਹਨਾਂ ਨੂੰ ਲੈ ਕੇ ਚੱਲਦਾ ਨਾਲ, ਮਹਾ ਵੀ ਪਾਪਾ ਮੈਂ ਜ਼ਰੂਰ ਲੈ ਕੇ ਆਉਣਿਆ ਭਾਈ, ਮਹਾ ਇਹ ਤਾਂ ਪਿੰਡ 'ਚ ਸਰਦਾ ਨਹੀਂ ਮਹਾ, ਫਿਰ ਵੀ ਉਹ ਤਾਂ ਮੈਂ ਭਾਗ ਹੀ ਲੈ ਗਈ ਕੰਜਰ ਦੀ ਮਾਂ ਉੱਥੇ। ਹੈਂ ਤੇਰੇ ਨਾਲ ਤਾਂ ਭਾਗ ਹੀ ਵੱਗ ਗਿਆ ਸੀ ਸਾਰੇ ਪਿੰਡ ਦਾ। ਲੈ ਦੱਸ ਟੁੱਟ ਪੈਣੇ ਦੀ ਉਹੀ ਆਦਤ ਲੱਗ ਗਈ, ਹੁਣ ਤਾਂ ਦੋ ਨੂੰਹਾਂ ਆ ਗਈਆਂ, ਹੁਣ ਤਾਂ ਸੁਧਰ ਜਾ। ਉਹ ਕਾਰ ਨੂੰ ਉਹ ਨੂੰਹਾਂ ਤਾਂ ਮੇਰੇ ਸਾਲੇ ਦੀਆਂ ਦੋ ਆ ਕੇ ਵੱਗੀਆਂ ਭੱਜ ਗਈਆਂ। ਹੋਏ ਹੋਏ ਵੇ ਇੰਨਾ ਕੁਛ ਹੋ ਗਿਆ, ਹੋਰ ਹੁਣ ਤੇਰੇ ਬਾਅਦ ਤੂੰ ਕੀ ਸਾਰ ਲੈਤੀ ਮੇਰੀ ਆ ਕੇ? ਕੱਟਦੀ ਨਹੀਂ ਭਾਈ ਅਗਲੀ ਨਾਲ, ਅਗਲੀ ਕਿੱਥੇ ਕਹਾਉਂਦੀ ਅੱਜ ਦੀ ਕੁੜੀ ਕਹਾਉਂਦੀ ਹੈ ਮੈਨੂੰ, ਐਂ ਦੱਸ ਇਹ ਭੈੜੇ ਬੂਥੇ ਵਾਲੀ ਨਹੀਂ ਕੱਟਦੀ ਕਿਸੇ ਨਾਲ? ਘਰੇ ਚਾਹ ਪਾਣੀ ਪੀ ਕੇ ਜਾਈ ਤੂੰ? ਕਿੱਦਾਂ ਆਈ ਸੀ? ਮੈਂ ਤਾਂ ਕੱਲੀ ਆਈ ਆ, ਸੌਖਾ ਪੁੱਤੇ ਦਾ ਕੰਮ ਹੀ ਨੀ ਨਿਬੜਦਾ, ਇੰਨਾ ਉਲਝਿਆ ਪਿਆ, ਇੱਕ ਦਿਨ ਘਰੋਂ ਵਗ ਜਾ, ਮੈਨੂੰ ਤਾਂ ਫਿਰ ਵੀ ਸਾਲ ਹੋ ਗਿਆ। ਤੂੰ ਮੈਨੂੰ ਦੱਸ ਦੇ ਕੀ ਕਰਦਾ ਨਾ, ਮੈਂ ਕਰ ਜੂ ਘਰ ਕਢਾਈ ਆ ਤਾਂ? ਮਰ ਜਾਣਾ ਤੂੰ ਤਾਂ ਖਾ ਕੇ ਪੁੱਕੀ ਬੱਲਣ ਲੱਗ ਜਾਂਦਾ। ਨਹੀਂ ਕਾੜੂ ਹੋ ਠੀਕ ਆ ਫਿਰ ਜਮਾ? ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਨਿਕਲਦਾ ਟਾਈਮ? ਟਾਈਮ ਤਾਂ ਭਾਈ ਦਾ, ਮੇਰੀ ਗੱਲ ਸੁਣ ਲੈ ਦੇਖ ਲੈ। ਹੁਣ ਲਾਬੋ ਕਹਿੰਦੀ ਵੀ ਮੈਨੂੰ ਇੱਕ ਕੂਲਰ ਤੇ ਵੀ ਟੀਵੀ ਚਕਾ ਕੇ ਲਿਆ ਬਾਣੀਏ ਦੇ ਬਾਕੀ। ਅੱਛਾ ਉੱਥੇ ਜਾ ਕੇ ਕਹਿੰਦੀ ਵੀ ਐਂ ਕਰਕੇ ਵੀ ਕਰਨੈਲ ਮੇਰਾ ਜੇਠ ਆ, ਉਹਨੂੰ ਮੈਂ ਕਹਿਤਾ ਮੈਂ ਚੱਲ ਕੋਈ ਨਾ ਭਾਈ ਮੈਂ ਦੇ ਦੂੰ ਪੈਸੇ, ਕੋਈ ਗੱਲ ਨਹੀਂ ਹਨਾ ਵੀ ਤੂੰ ਚਕਾ ਦੇ, ਆਹੀ ਹੁੰਦਾ ਹੈਗਾ ਠੀਕ ਆ। ਮੈਂ ਇਹ ਤਾਂ ਉਹਨੂੰ ਕਿਹਾ ਨਹੀਂ ਸੀ ਮੈਂ ਸਾਰੇ ਪੈਸੇ ਦਿਉਂ, ਉਹ ਤਾਂ ਭਾਈ ਸਾਡੇ ਘਰੇ ਆ ਗਿਆ, ਮੈਂ ਇਤਕੀ ਲੇਟ ਹੋ ਗਿਆ। ਅੱਛਾ ਹੋਰ ਕੁਛ ਮੁੰਡਾ ਹੋ ਗਿਆ ਆਪਣਾ ਕਬੀਲਦਾਰੀ 'ਚ ਮੂਹਰੇ,
ਵੀ ਤੂੰ ਪੈਸੇ ਦਿੱਤੇ ਨੀ ਕਿ ਖੱਬਾ ਸੱਜਾ ਹੋਇਆ ਨੀ ਸਮਝ, ਤੈਨੂੰ ਪਤਾ ਹੁਣ ਸਿਆਣੀ ਆ ਤੂੰ ਜਵਾਕਾਂ ਦੀ। ਹਾਂ ਹੋਰ ਕੱਲ ਮੇਰੇ ਨਾਲ ਤਾਂ ਬਹੁਤ ਕੁਛ ਕੀਤਾ ਉਹਨੇ ਲਾਭੋ ਨੇ, ਤੂੰ ਜਾ ਕੇ ਆਈ ਉਹਨੂੰ ਕਹੀ ਕਿ ਵੀ ਉਹਦਾ ਸਿਰੇ ਜਾਣ ਵਾਲਾ ਬੰਦੀ ਨੀ ਹੈਗਾ, ਤੈਨੂੰ ਜਵਾਬ ਦਿੱਤਾ ਕਦੇ ਕੱਸ ਤੋਂ ਐਂ ਦੱਸ ਨਾ ਜਮਾ ਨੀ ਫਿਰ। ਹਾਂ ਉਹੀ ਤਾਂ ਗੱਲ ਆ, ਪਤਾ ਹੁਣ ਵੀ ਖੜੇ ਆ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ। ਚੱਲ ਠੀਕ ਆ ਮੈਂ ਜਾਣਾ ਫਿਰ, ਬਾਹਲੀ ਖੁਸ਼ੀ ਹੋ ਗਈ ਤੂੰ ਆ ਗਈ ਪਿੰਡ ਚ। ਇੱਥੇ ਰਿਹਾ ਕਰੂ ਹੁਣ ਤੇਰੇ ਕੱਢੀ ਹੁਣ ਘਰੇ ਛੱਡ ਕੇ ਆਤੀ ਉਹ ਮੈਂ, ਉਹ ਤੇਰਾ ਭਲਾ ਹੋ ਜੇ ਉਹ ਅੱਗ ਵਰਗਾ ਕਰੀ ਖੜਾ ਹੈ, ਅੱਗ ਵਰਗਾ ਪਾਣੀ ਉਬਲਿਆ ਜਾਂਦਾ ਫਿਰ ਫਿਰ ਵੜ ਗਿਆ ਆ ਕੇ, ਫਿਰ ਵੜ ਗਿਆ ਤੂੰ, ਸਿੱਲੀ ਤਰੀ ਹੋਈ ਆ ਥੱਲੇ ਹੈਂ, ਚੱਲ ਚੱਲ ਤਿੰਨ ਵਾਰੀ ਛੱਡਿਆ ਮੈਂ ਚੱਕ ਕੇ ਇਹਦੀ ਮਾਂ ਨੂੰ ਆਖੂ ਵੀ ਰੱਸਾ ਲਾ ਲੈ ਇਹਦੇ, ਰਸਲਾ ਅੱਗ ਵਰਗੇ ਪਾਣੀ 'ਚ ਬੈਠਾ ਅੱਗ ਵਰਗੇ 'ਚ, ਮੈਂ ਤੇਰੇ ਘਰੇ ਘਰੇ ਮੋਟਰ ਚੱਲਦੀ ਨੀ ਹੈਂ, ਸਾਲਿਆ ਗਰਮ ਸਰਦ ਹੋ ਜਾਏਗਾ, ਕਿੱਥੇ ਕਿੱਥੇ ਲਈ ਫਿਰਾਂਗੇ ਤੈਨੂੰ।